चल तो जा भैने अंदर, मैं सन्नी करके आनी है बस। चंगा आ आगे तुसी। हाँ किमें पै गई सी? मैं तो उ पै गई थी, थकावट जी हो गई थी कम कुम करके। अच्छा। मैं के 10 मिनट आराम कर लेनी है। पानी लेके आवा? ले आ। गए थी मेरे मास्टर के? हाँ गया थी का। फिर की कहंदा? करे नहीं थे ओदे घर वाली, कहंदी मानसा गया होया, हथने आऊगा, हथने जाके आऊं दोबारे। अच्छा। ओ तां जे काम जा बन जा अपना काम लौट आ जाऊगा। होर नाल चाचे दी कुड़ी दा ब्याह वधिया देख लांगे, नाल एक एक कपड़ा सूट ले आवांगे। होर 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 चल हथने जाए आयो। हथने जाके आऊंगा, हुण दबाव जवाब तां नहीं दित्ता नहीं हैगा कदे। हां पहला भी इन्ने वारी फड़ के लेंदे ने। हां जे यकीन ना देवे। चल कोई ना, चाह बनावा। बना ला फिर। बना दिमाग च भी नहीं आता है, जो भी मैं 2-4 हज़ार रुपया फड़दा है कदे लेट नहीं करे, मैं तो करार ते मोड़ दा पैसे। तू उन्हें दस दंदा भी सानू आ मजबूरी है, ब्याह आ गया। दस्या सी, दस्या थी मैं मजबूरी था। अच्छा। मैं मेरे चाचे सहुरे की कुड़ी का ब्याह है यार, सानू ब्याह आ गया, खड़े पैर मखे। हाँ। ता चाहिए सानू 5 हज़ार रुपया, मैं तेन महीने तक मोड़ दूंगा। वो तो आप दे खर्चे जे गणाउन लग गया पतंदर, सानू आ खर्चा आ गया, सानू आ गया, होर ही मारन लग गया गल्ला, वो गलत ही नहीं आया, हुण करिए की। बस आई कही गया, कहना मैं साडा ताप हथ तंग है। रब नू पता है ता, बहाने मार दे का हथ तंग है ओदा, हथ तंग का देना हो गया ओदा। सुखना 80-90 हज़ार तो तनखा दा लैंदे है, चंगी जमीन है, खुला पैसा है ओदे कोले। चलो मर्जी है भाई अगले दी, केड़ा जोर चलदा है। मेरी गल सुनो, मैं तो सुनू ऐ कहनी हाँ, मैं अपनी पम्मी भैन नू फोन करके देख लिए, आप टंग ला दूगी, अपना सार दूगी। हाँ गल तो तेरी ठीक है यार, अपना टंग सार सकदी है ना। हाँ जवाब नहीं देगी भैन। आहो फिर ऐ कर लैने आ, फिर उन्हें फोन कर लैने आप, है ना। हाँ फिर उसे कहना पऊगा, अपन होर तो कोई बंदा दींदा नहीं हैगा। हाँ बाकी हुण ब्याह भी सिर ते आया पे, होर नहीं कोई बंदा दींदा। इसे तो उम्मीद थी मैंने तक मेल मास्टर तो, मैंने तो ऐ है ही नहीं थी भी यह जवाब दे दूगा, है होर नहीं हुण कोई दींदा हैगा। हुण तो फिर मम्मी नूं कहना पऊ बेचारी नूं, होर कर दू चल अपना कोई हीला। हाँ कर दूगी। है हाँ फिर उसे करो, मैं तो कहनी फोन कर दा। पानी ले आवा? ना ना पानी नहीं पीना, लावा फिर मैं। हाँ ला के देखो, तो पता लग जाऊगा। आ सी बेने बता। सस्रीकाल भाभी। सस्रीकाल, हाथ ले बड़े। ओ ठीक हो? हाँ हाँ ठीक ठाक है। चल तो जा पैने अंदर, मैं सन्नी करके आनी है बस। चंगा आ जा। हाँ सत
ਤੂੰ ਮੈਨੂੰ ਫੋਨ ਕਰ ਦਿੰਦੀ ਮੈਂ ਲੈ ਆਉਂਦਾ ਅੱਡੇ ਤੋਂ ਜਾ ਕੇ ਨੇੜੇ ਦਾ ਹੈਗਾ ਅੱਡਾ ਤੁਰੀ ਆਈ ਮਹਾ ਚੱਲ ਕਾਨੂੰ ਖੇਚੜਾ ਕਰਾਉਣੀ ਹੈ ਕਿੱਥੇ ਤੁਰੇ ਆਏਗਾ ਹੋਰ ਨਾ ਸਾਈਕਲ ਚੱਕ ਲੈਂਦਾ ਮੈਂ ਚੱਲ ਕੋਈ ਨਾ ਇੰਨੇ ਚਿਰ ਚ ਮੈਂ ਕਰੇ ਆਵੜੀ ਕਰੀ ਤੀ ਅੱਜ ਤਾਂ ਮੈਂ ਕਿਹੜਾ ਦੂਰ ਹੈ ਹੋਰ ਠੀਕ ਠਾਕ ਨੇ ਸਾਰੇ ਹਾਂ ਠੀਕ ਹੈ ਬਾਈ ਵਧੀਆ ਚੱਲ ਵਧੀਆ ਆਉਂਦੀ ਐ ਸੁਪਾਲ ਵੀ ਮੜੇ ਸੰਨੀ ਜੀ ਕਰਦੀ ਹਾਂ ਮੈਨੂੰ ਮਿਲ ਗਈ ਸੀ ਬਾਈ ਹੱਥ ਜਿਹੇ ਲਿਬੜੇ ਸੀ ਕਹਿੰਦੀ ਆਉਣੀ ਆ ਮੈਂ ਹੱਥ ਧੋਖੇ ਲੈ ਉਹ ਆ ਹੀ ਗਈ दूजे तो दोनों जवाक व्याहे हुए चलो अच्छा छोटी कुड़ी का ब्याह तेरे चाचे जी का है भाभी हां बने हां की नाम से ओदा अमन हां अमन हां ओ पहले तो कहवे जिन्नी जड़ा वाजा करांगे अच्छा भी शगन पाउन आए नाल ही ले जांगे बस गठ उठ नहीं करदे हैगे अच्छा हुन कहने खास खास रिश्तेदारन नु सद्दांगे सारे सद्दा ले फिरन ने अच्छा सानू तां फिकर जा लग गया ਹੁੰਦਾ ਹੀ ਐ ਫਿਕਰ ਤਾਂ ਹੋਰ ਜੋ ਸਾਨੂੰ ਕਿਹਾ ਵੀ ਆ ਜਿਓ ਹੋਰ ਫਿਕਰ ਤਾਂ ਹੁੰਦਾ ਹੀ ਬਈ 100 ਕੱਪੜਾ ਲੀੜਾ ਸਮਿਆਉਣਾ ਹੁੰਦਾ ਹੈ 100 ਟੈਨਸ਼ਨ ਪੈ ਜਾਂਦੀ ਹੈ ਜਿਹੜਾ ਜਵਾਬ ਦੇਨੇ ਬੜੇ ਪੈੜਾ ਲੱਗਦਾ ਪੈੜਾ ਵੀ ਲੱਗਦਾ ਉਹੀ ਤਾਂ ਗੱਲ ਐ ਅਸੀਂ ਵੇਸਲੇ ਜੇ ਬੈਠੇ ਤੇ ਅਸੀਂ ਤਾਂ ਸਿਕਰ ਚੁੰਨੀ ਚੜਾਵਾ ਕਰਨਗੇ ਕਿਹੜਾ ਸੱਦਣਾ ਚਲ ਆਪਾਂ ਨੂੰ ਜਦੋਂ ਸੱਦ ਲਿਆ ਅਗਲਾ ਜਾਣਾ ਵੀ ਪੈਂਦਾ ਹੋਰ ਫਿਰ ਰਾਏ ਬਦਲ ਗਈ ਇਹਨਾਂ ਦੀ ਜੇਬ ਚ ਪੈਸੇ ਤਾਂ ਫਿਰ ਹੋਣੇ ਚਾਹੀਦੇ ਨੇ ਬਾਈ ਇਸਲਾਮੀ ਸੱਪੇ ਨੂੰ ਵੀ ਹੋਣੇ ਚਾਹੀਦੇ ਨੇ 1000 2000 ਤਾਂ ਫਿਰ ਉਂ ਵੀ ਚਾਹੀਦਾ ਹੀ ਹੈ ਲਵੇ ਪਹਿਲਾਂ ਤਾਂ ਮੈਂ ਪੰਮੀ ਉੱਤੇ ਰਹਿ ਗਿਆ ਆਪਣੇ ਪਿੰਡਾਂ ਦਾ ਛੱਤਰ ਬਾਬੇ ਦਾ ਮੁੰਡਾ ਨਹੀਂ ਹੈਗਾ ਗਰਮੇਲ ਮਾਸਟਰ ਲੱਗਿਆ ਹੋਇਆ ਜਿਹੜਾ ਹਾਂ ਉਹ ਤੋਂ ਮੈਂ ਫੜਦਾ ਰਹਿਣਾ ਪੈਸੇ ਪੂਸੇ ਪਹਿਲਾਂ ਵੀ ਮੈਂ ਤਾਂ ਉੱਤੇ ਰਹਿ ਗਿਆ ਮੈਨੂੰ ਐਂ ਦੀ ਜਵਾਬ ਤਾਂ ਆਪਾਂ ਨੂੰ ਦਿੰਦਾ ਨਹੀਂ ਹੈਗਾ ਫੜ ਲਿਆਵਾਂਗੇ 5000 ਰੁਪਿਆ ਉਹਦੇ ਕੋਲੇ ਜਦੋਂ ਮੈਂ ਗਿਆ ਉਹਨੇ ਜਵਾਬ ਦੇਤਾ ਭਾਈ ਉਹ ਕਹਿੰਦਾ ਮੇਰੇ ਤਾਂ ਇਤਕੇ ਖਰਚੇ ਵਾਲੇ ਹੋ ਗਿਆ ਹੱਥ ਵਾਲਾ ਤੰਗ ਹੋ ਗਿਆ ਐਂ ਜੇ ਕਰ ਗਿਆ ਸਾਨੂੰ ਤਾਂ ਸੋਚ ਲੱਗ ਗਈ ਫਿਰ ਅਸੀਂ ਆਖਿਆ ਚੱਲ ਪੰਮੀ ਨੂੰ ਕਹਿ ਕੇ ਦੇਖਦੇ ਆਂ ਫਿਰ ਹੋਰ ਤਾਂ ਕੋਈ ਚਾਰਾ ਹੈ ਨਹੀਂ ਹੁਣ ਚਲ ਕੋਈ ਨਾ ਬਾਈ ਫਿਰ ਕੀ ਹੋ ਗਿਆ ਇਸ ਟਾਈਮ ਤਾਂ ਮੇਰੇ ਕੋਲੇ ਹੈ ਨਹੀਂ ਸੀ ਮੈਂ ਝੂਠ ਬੋਲਣਾ ਤੁਹਾਨੂੰ ਸਾਡੇ ਲਵੇ ਨੇ ਸਨਿਆਰੇ ਗਮਾਂਡੀ ਸਾਡੇ ਅੱਛਾ ਉਹਨਾਂ ਦੀ ਮੈਂ ਬਹੂ ਨੂੰ ਕਿਹਾ ਮੈਂ ਭਾਈ ਮੈਨੂੰ 5000 ਰੁਪਿਆ ਦੇ ਮੈਂ 2-3 ਦਿਨਾਂ ਨੂੰ ਇਹ ਆ ਜਾਣਗੇ ਰਾਜਸਥਾਨ ਤੋਂ ਮੈਂ ਤੈਨੂੰ ਫੜ ਕੇ ਦੇ ਦੂੰ ਮੋੜ ਦੂੰਗੀ ਮੈਂ ਕਿਹਾ ਮੈਂ ਅੱਛਾ ਅੱਛਾ ਫੇਰ ਤਾਂ ਭੈਣੇ ਸੀ ਤੰਗ ਕੀ ਕਰਿਆ ਤੈਨੂੰ ਤੂੰ ਵੀ ਗਾਹਾਂ ਤੋਂ ਫੜ ਕੇ ਦਿੱਤੇ ਲੈ ਲੈ ਫੇਰ ਕੀ ਹੋ ਗਿਆ ਫੜਨ ਨੂੰ ਮੇਰਾ ਵਧੀਆ ਉਹਨਾਂ ਨਾਲ ਲੈਣ ਦੇਣ ਚੱਲਦਾ ਹੈ ਭਾਬੀ ਉਹ ਮੇਰੇ ਤੋਂ ਫੜ ਲੈਂਦੀ ਹੁੰਦੀ ਆ ਮੈਂ ਉਹ ਤੋਂ ਫੜ ਲੈਣੀ ਹੁੰਨੀ ਆ ਉਹ ਤਾਂ ਮੇਰੇ ਖਾਤੇ 'ਚ ਪਿਆ ਸੀ 9000 ਰੁਪਿਆ ਮੈਂ ਕਿਹਾ ਚੱਲ ਕਿੱਥੇ ਇੰਨੀ ਭੀੜ 'ਚ ਲੱਗੂ ਉੱਥੇ ਬੈਂਕ 'ਚ ਜਾ ਕੇ ਏਟੀਐਮ ਹੈ ਨਹੀਂ ਸੀ ਮੇਰੇ ਕੋਲੇ ਮੈਂ ਚੱਲ ਜਦੋਂ ਉਹ ਆ ਗਏ ਮੈਂ ਫੜ ਕੇ ਦੇ ਦੂੰ ਇਹਨੂੰ ਅੱਛਾ ਚੱਲ ਸ਼ੁਕਰ ਹੈ ਪ੍ਰਮਾਤਮਾ ਦਾ ਮੈਂ ਤਾਂ ਐਂ ਕਹਿੰਦਾ ਤੈਨੂੰ ਘਰ ਵਧੀਆ ਮਿਲ ਗਿਆ ਤੂੰ ਸੌਖੀ ਐ ਹੋਰ ਬਾਈ ਪ੍ਰਮਾਤਮਾ ਦੀ ਮਿਹਰ ਐ ਚੱਲ ਵਧੀਆ ਚੱਲੀ ਜਾਂਦਾ ਗੁਜ਼ਾਰਾ ਹੋਰ ਮੈਨੂੰ ਤਾਂ ਅੱਜ ਦੀ ਕੜੀ ਤੰਗੀ ਦੁਰਸ਼ੀ ਕੋਈ ਹੈ ਨਹੀਂ ਬਾਈ ਸ਼ੁਕਰ ਹੈ ਚਲੋ ਵਧੀਆ ਗੱਲ ਐ ਮੈਂ ਤਾਂ ਸੋਨੂੰ ਵੀ ਐ ਸਲਾਹ ਦਿੰਨੀ ਆ ਵੀ ਤੁਸੀਂ ਡੰਗਰ ਰੱਖ ਲਓ ਡੰਗਰ ਵਧਾ ਲਓ ਦੋਨੇ ਜੀ ਉਸੇ ਤੇ ਹੋ ਜਾਓ ਵਧੀਆ ਰਹੋਗੇ ਸੋਚਦੇ ਆ ਕੁਝ ਭੈਣੇ ਕੀ ਕਰੀਏ 1.5 ਕਿੱਲੇ ਜ਼ਮੀਨ ਨਾਲ ਬੰਦਾ ਕੀ ਕਰੇ ਕੀ ਨਾ ਕਰੇ ਐਂ ਨਹੀਂ ਸਮਝ ਆਉਂਦੀ ਨਾ ਨਾ 1.5 ਕਿੱਲੇ ਨਾਲ ਕੀ ਬਣਦਾ 1.5 ਕਿੱਲੇ ਨਾਲ ਤਾਂ ਕੁਝ ਵੀ ਨਹੀਂ ਬਣਦਾ ਖਰਚੇ ਕਿੰਨੇ ਹੋ ਰਹੇ ਨੇ ਅੱਜ ਕੱਲ ਬਾਈ ਲੋਟੀ ਨਹੀਂ ਆਉਂਦੀ ਕਬੀਲਦਾਰੀ ਤੁਸੀਂ ਉਹ ਹਿੱਲਾ ਕਰੋ ਡੰਗਰ ਵਧਾ ਲਓ ਡੰਗਰਾਂ 'ਚ ਹੈਗਾ ਬਾਈ ਵਾਧਾ ਜਿੱਥੇ ਇੱਕ ਸਾਹਮਣੇ ਉੱਥੇ ਉਹ ਸਾਹਮਣੇ ਜਾਣਗੇ ਚਾਰ ਹੋਰ ਰੱਖ ਲਓਗੇ ਨਾਲ ਸਹੀ ਗੱਲ ਹੈ ਬਣੀ ਤੇਰੀ ਕਰਦੇ ਆ ਕੁਝ ਨਾ ਕੁਝ ਫਿਰ ਸੋਚਦੇ ਆ ਹੋਰ ਸੋਚਣਾ ਕੀ ਹੈ ਤੁਸੀਂ 2-4 ਡੰਗਰ ਲੈ ਲਓ ਵਧੀਆ ਰਹੋਗੇ ਵਧੀਆ ਕੰਮ ਚੱਲ ਪੂਗਾ ਤੁਹਾਡਾ ਮੈਂ ਤਾਂ ਤੁਹਾਨੂੰ ਵਧੀਆ ਸਲਾਹ ਦਿੱਤੀ ਹੈ ਭਾਈ ਅੱਗੇ ਤੁਹਾਡੀ ਮਰਜ਼ੀ ਹੈ ਉਹ ਤਾਂ ਤੇਰੀ ਗੱਲ ਠੀਕ ਹੈ ਮੰਮੀ ਪਾ ਲੈ ਬਈ ਬਹੁਤ ਬਹੁਤ ਧੰਨਵਾਦ ਭੈਣ ਤੇਰਾ ਜਿਹੜਾ ਤੁਸੀਂ ਸਾਡਾ ਡੰਗ ਲਾਤਾ ਲੋ ਕੋਈ ਨਾ ਭਾਬੀ ਧੰਨਵਾਦ ਵਾਲੀ ਕਿਹੜੀ ਗੱਲ ਹੈ ਆਪਾਂ ਇੱਕ ਦੂਜੇ ਦੇ ਕੰਮ ਨਹੀਂ ਆਵਾਂਗੇ ਫਿਰ ਹੋਰ ਕੌਣ ਆਊਗਾ ਸਹੀ ਗੱਲ ਹੈ ਚਲ ਇਹ ਤਾਂ ਸਹੀ ਹੈ ਮਹੀਨੇ ਤੱਕ ਮੋੜ ਦਾਂਗੇ ਪਹਿਣੇ ਦਿਨ ਪੈਸੇ ਅਸੀਂ ਇਹ ਹਾਂ ਪੰਮੀ ਅੱਜ 5 ਤਰੀਕ ਹੈ ਨਾ ਅਗਲੀ 5 ਤਰੀਕ ਤੋਂ ਪਹਿਲਾਂ ਮੈਂ ਮੋੜ ਦੂੰ ਪੈਸੇ ਕੋਈ ਨਾ ਬਾਈ ਫਿਰ ਕੀ ਗੱਲ ਹੈ ਨਾ ਨਾ ਇਹ ਤਾਂ ਦੇਖਾ ਮਾਮਤੀਆਂ ਦਾ ਕੋਈ ਐਨੀ ਬਹੁਤ ਬਣੀ ਤਾਂ ਸਾਡਾ ਡੰਗ ਲਾਤਾ ਹੋਰ ਚਾਹ ਬਣਾ ਕੇ ਲੈ ਲਈਏ ਬਣਾ ਲਿਆ ਤੁਰਕੇ ਭਾਗ ਜਾਂਦੇ ਬਾਈ ਕੀ ਸੀ ਕੋਈ ਨਹੀਂ ਭੈਣੇ ਆਇਆ ਹੋਊਗਾ ਲੈ ਤੌਲੀਆ ਦੇ ਲੈ ਤੇ ਤੌਲੀਆ ਧਰ ਰੇ ਚਲ ਠੀਕ ਹੈ ਭੈਣੇ ਚੰਗਾ ਬੈ ਜਾ ਖੜਕੇ ਬਸ ਚੜਾ ਕੇ ਆਇਓ ਭੈਣ ਨੂੰ ਨਾ ਨਾ ਖੜਨ ਨਹੀਂ ਲੋਟ ਹੋ ਕੇ ਬੈ ਜਾ ਭੈਣੇ ਲੈਟ ਹੋ ਜਾ ਚੁੰਨੀ ਪੋਚ ਲੈ
ਕਰੀ ਹੈ ਸੁਖਪਾਲ ਹਾਂ ਬਣੇ ਆ ਜਾ ਕਰੀਆਂ ਸਤਿ ਸ੍ਰੀ ਅਕਾਲ ਬਣੇ ਸਤਿ ਸ੍ਰੀ ਅਕਾਲ ਆ ਜਾ ਬਹਿ ਜਾ ਹੋਰ ਕਿਵੇਂ ਹੋ ਠੀਕ ਹੈ ਭੈਣੇ ਮੈਂ ਤਾਂ ਇੱਧਰ ਮਿਸਤਰੀਆਂ ਦੇ ਗਈ ਸੀਗੀ ਅੱਛਾ ਮੈਂ ਕਿਹਾ ਵੀ 2 ਮਿੰਟ ਸੁਖਪਾਲ ਕੋਲੇ ਜਾ ਆਉਣੀ ਆ ਚੱਲ ਵਧੀਆ ਕਰਿਆ ਰੋਟੀ ਹੋ ਕੇ ਬਹਿ ਜਾ ਆ ਜਾ ਇੱਧਰ ਹੋ ਜਾ ਠੀਕ ਹੈ ਮਖਤਿਆਰੋ ਚਾਚੀ ਨੇ ਕਿਹਾ ਸੀ ਵੀ ਮੇਰੇ ਭਤੀਜੇ ਨੂੰ ਰਿਸ਼ਤਾ ਕਰਾ ਮੇਰੀ ਨਿਗਾਹ 'ਚ ਹੈਗੀ ਸੀ ਇੱਕ ਕੁੜੀ ਮੈਂ ਤਾਂ ਉਹਦੇ ਬਾਰੇ ਦੱਸਣ ਗਈ ਸੀ ਉਹਨਾਂ ਦੇ ਅੱਛਾ ਹਾਂ ਚੱਲ ਵਧੀਆ ਗੱਲ ਹੈ ਭੈਣੇ ਤੇਰੇ ਆ ਕੰਮ ਵੀ ਬਹੁਤ ਵਧੀਆ ਰਿਸ਼ਤੇ ਰਸਤੇ ਤੂੰ ਖਾਸੇ ਕਰਾਦਾ ਨਹੀਂ ਹੈ ਲੈ ਪੂਰੇ ਆ ਤਾਂ ਮੰਨਣਾ ਨਹੀਂ ਸੁਖਪਾਲ ਆ ਮਹੀਨੇ 'ਚ ਮੈਂ 4 ਰਿਸ਼ਤੇ ਕਰਵਾਤੇ ਨਾਲੇ ਪੁੰਨ ਨਾਲੇ ਫਲੀਆਂ ਮੇਰੇ ਤਾਂ ਬਾਲਾ ਵਧੀਆ ਕੰਮ ਲੋਟ ਆਇਆ ਭੈਣੇ ਜਿਹੜੀ ਆ ਕਾਰ ਹੈਗੀ ਇਹ ਮੈਂ ਹੀ ਲੈ ਕੇ ਦਿੱਤੀ ਹੈ ਦੇਖੀ ਹੁਣੀ ਤਾਂ ਮੇਰੇ ਘਰ ਵਾਲਾ ਲਈ ਫਿਰਦੇਗਾ ਇਹ 2.5 ਲੱਖ ਦੀ ਆਈ ਹੈ ਅੱਛਾ ਹਾਂ ਇਹ ਰਿਸ਼ਤੇ ਕਰਾ ਕਰਾ ਹੀ ਲਈ ਹੈ ਮੈਂ ਅੱਛਾ ਚੱਲ ਇਹ ਤਾਂ ਬਾਲੀ ਵਧੀਆ ਗੱਲ ਹੈ ਭੈਣੇ ਪ੍ਰਮਾਤਮਾ ਹੀ ਕਿਰਪਾ ਬਣਾਈ ਰੱਖੇ ਹਾਂ ਹਾਂ ਭੈਣੇ ਪ੍ਰਮਾਤਮਾ ਦੀ ਕਿਰਪਾ ਨਾਲ ਹੀ ਹੈ ਸਭ ਕੁਝ ਚੰਗਾ ਭੈਣੇ ਸੁਖਪਾਲ ਮੈਂ ਤਾਂ ਜਾਣੀ ਹੈਗੀ ਤੇਰੇ ਕੋਲ ਫੇਰ ਗੇੜਾ ਮਾਰੂੰਗੀ ਮੈਂ ਤਾਂ ਹੁਣ ਗਾਹਾਂ ਗਈ ਸੀਗੀ ਮੈਂ ਤਾਂ ਨੰਗਿਆ ਨਹੀਂ ਗਿਆ ਮੈਂ ਕਿਹਾ 2 ਮਿੰਟ ਚੱਲ ਸੁਖਪਾਲ ਕੋਲੇ ਲਾ ਕੇ ਜਾਣੀ ਆ ਚੱਲ ਭੈਣ ਠੀਕ ਹੈ ਮੈਂ ਜਾਣੀ ਆ ਬਹਿ ਜਾ ਭੈਣੇ ਚਾਹ ਪੀ ਕੇ ਜਾਈ ਨਾ ਬਸ ਭੈਣੇ ਉਧਰ ਵੀ ਸੋਡੀ ਹੋਏਗੀ ਚਾਹ ਤਾਂ ਚੱਲ ਭੈਣੇ ਕੰਮ ਤਾਂ ਇਹਦਾ ਹੀ ਵਧੀਆ ਕਹਿੰਦੇ ਰਿਸ਼ਤੇ ਕਰਾਉਣੀਆਂ 4-4 ਮੈਂ ਠੀਕ ਹੈ ਇਹਦਾ ਕੰਮ ਵੀ ਪੂਰੀ ਕਮਾਈ ਹੈ ਬਾਕੀ ਲੈ ਕਹਿੰਦੀ ਕਾਰ ਵੀ ਲੈ ਕੇ ਦੇਤੀ ਮੇਰੇ ਘਰ ਆਏ ਨੂੰ 2.5 ਲੱਖ ਦੀ ਕੰਮ ਤਾਂ ਪੂਰਾ ਚੱਲਦਾ ਇਹਨਾਂ ਦਾ ਪੂਰਾ ਵਧੀਆ ਕੰਮ ਹੈ ਤੇ ਸੱਚ ਮੈਂ ਤੁਹਾਨੂੰ ਗੱਲ ਕਹਿੰਦੀ ਤੀ ਇੱਕ ਮੇਰੇ ਕੋਲ ਕੇਵਲ ਦੇ ਘਰ ਵਾਲੀ ਆਈ ਤੀ ਜਿਹੜੀ ਕੇਵਲ ਕਾਰ ਨਹੀਂ ਲਈ ਫਿਰਦਾ ਉਹ ਕਹਿੰਦੀ ਮੈਂ ਲੈ ਕੇ ਦਿੱਤੀ 2.5 ਲੱਖ ਦੀ ਉਹਨੂੰ ਅੱਛਾ ਤੇ ਹੋਰ ਮਚੋਲਗਿਰੀ ਦਾ ਕੰਮ ਬਹੁਤ ਵਧੀਆ ਚੱਲਦਾ ਉਹਦਾ ਕਹਿੰਦੀ ਮੈਂ ਮਹੀਨੇ 'ਚ 4 ਰਿਸ਼ਤੇ ਕਰਾਤੇ 4 ਚਾਂਪਾਂ ਪੱਕੀਆਂ ਕਰਵਾਤੇ ਹੋਣਗੇ ਭਾਈ ਉਹਨੇ ਤਾਂ ਪਕਾਈ ਵੀ ਕਰਦੀ ਹੈ ਅਗਲੀ ਫਿਰ ਹਾਂ ਪਕਾਈ ਤਾਂ ਕਰਨੀ ਪੈਂਦੀ ਹੈ ਕਰਾਤੇ ਹੋਣਗੇ ਮੈਂ ਤਾਂ ਤੈਨੂੰ ਇਹੀ ਗੱਲ ਕਹਿਣ ਲੱਗੀ ਤੀ ਮੇਰੀ ਗੱਲ ਸੁਣ ਮੈਨੂੰ ਤਾਂ ਇਹ ਕੰਮ ਵਧੀਆ ਲੱਗਦਾ ਨਾਲੇ ਵਿਚੋਲੇ ਨੇ ਕਰਨਾ ਕੀ ਹੁੰਦਾ ਕੁੜੀ ਮੁੰਡਿਆਂ ਨੂੰ ਇਕੱਠੀ ਕਰਨਾ ਹੁੰਦਾ ਬਸ ਤਸੱਲੀ ਕਰਾਉਣੀ ਹੁੰਦੀ ਉਹਨਾਂ ਦੀ ਹਾਂ ਇਹ ਤਾਂ ਹੈਗਾ ਮੈਂ ਤਾਂ ਤੁਹਾਨੂੰ ਐਂ ਕਹਿਣੀ ਆ ਆਪਾਂ ਵੀ ਇਹ ਕੰਮ ਸ਼ੁਰੂ ਕਰ ਲੈਣੇ ਵਧੀਆ ਰਹਾਂਗੇ ਉਹ ਤਾਂ ਤੇਰੀ ਗੱਲ ਠੀਕ ਹੈ ਬਸ ਕਿਸੇ ਨੂੰ ਮੈਂ ਤਾਂ ਐਂ ਕਹਿਣਾ ਉੱਲੇ 'ਚ ਨਾ ਰੱਖੇ ਇਮਾਨਦਾਰੀ ਨਾਲ ਰਿਸ਼ਤਾ ਕਰਾਵੇ ਫਿਰ ਮਾਰਕੀਟ ਵੀ ਬਣ ਜਾਂਦੀ ਹੈ ਬੰਦੇ ਦੀ ਹਾਂ ਇਹ ਤਾਂ ਹੈਗਾ ਆਪਾਂ ਗੱਪ ਸੱਪ ਨਹੀਂ ਕਿਸੇ ਨੂੰ ਮਾਰਦੇ ਹੈਗੇ ਸੱਚਾਈ ਦੱਸਿਆ ਕਰਾਂਗੇ ਜਮਾਂ ਇਹ ਜਿਹੜੀ ਭੈਣ ਕੇਵਲ ਦੇ ਘਰ ਵਾਲੀ ਇਹਦਾ ਕੰਮ ਵੀ ਇਹੀ ਹੈ ਬਸ ਇਹ ਝੂਠ ਤਪਾਨ ਨਹੀਂ ਮਾਰਦੀ ਹੈਗੀ ਸਹੀ ਰਿਸ਼ਤੇ ਕਰਾਉਂਦੀ ਅਗਲੇ ਨੂੰ ਉਹਲਾ ਰੱਖਦੀ ਨਹੀਂ ਹੈਗੀ ਅਗਲਾ ਗਾਹਾਂ ਦੀ ਗਾਹਾਂ ਦੱਸ ਪਾ ਆਉਂਦਾ ਵੀ ਉਹ ਵਿਚੋਲਾ ਪੂਰਾ ਵਧੀਆ ਬਾਈ ਉਹ ਤੋਂ ਰਿਸ਼ਤਾ ਲਓ ਦੇਸਾਂ ਦੇ ਰਿਸ਼ਤੇ ਕਰਾਉਣ ਲੱਗ ਗਏ ਤਾਂ ਆਪੇ ਰਿਸ਼ਤੇ ਆਉਣ ਲੱਗ ਜਾਂਦੇ ਨੇ ਫਿਰ ਹਾਂ ਗੱਲ ਤਾਂ ਤੇਰੀ ਸਹੀ ਹੈ ਯਾਰ ਹਨਾ ਮੈਨੂੰ ਵੀ ਸਕੀਮ ਤੇਰੀ ਠੀਕ ਲੱਗੀ ਫਿਰ ਇਹੀ ਕੰਮ ਨਾ ਸ਼ੁਰੂ ਕਰ ਲਈਏ ਆਪਾਂ ਤੇ ਹੋਰ ਮੈਂ ਤਾਂ ਆਪੇ ਹੀ ਕਹਿੰਦੀ ਹਾਂ ਫਿਰ ਇੱਕ ਗੱਲ ਹੈ ਯਾਰ ਆਪਾਂ ਨੂੰ ਮੋਟਰਸਾਈਕਲ ਦੀ ਲੋੜ ਪਊਗੀ ਇਹ 'ਚ ਫਿਰ ਉਹ ਕਿੱਥੋਂ ਲਿਆਵਾਂਗੇ ਹਾਂ ਇਹ ਤਾਂ ਹੈ ਉਹ ਮੈਂ ਕਹਿੰਦੀ ਹਾਂ ਤੁਹਾਨੂੰ ਵੀ ਬਸ ਤਾਂ ਆਪਾਂ ਨੂੰ ਵੇਚਣੀ ਪਊਗੀ ਫਿਰ ਇਹ ਕੰਮ ਦੇ ਵਿੱਚ ਮੈਂ ਇਹਦੀ ਸਮਾਂ ਸਮਾਈ ਤਾਂ ਨਹੀਂ ਹੁੰਦੀ ਹੈਗੀ ਆਪਾਂ ਤਾਂ ਦੇਖਭਾਲੀ ਨਹੀਂ ਹੋਣੀ ਮੈਂ ਇਸਦੀ ਤਾਂ ਅੱਛਾ ਹਾਂ ਮੈਂ ਇਸ ਵੇਚ ਕੇ ਨਾ 2-4 ਟੋਕਾਂ ਲਾ ਦਾਂਗੇ ਚੱਲ ਪੁਰਾਣਾ ਮੋਟਰਸਾਈਕਲ ਲੈ ਲਾਂਗੇ ਆਪਾਂ ਕਿਸੇ ਦਾ ਐਂ ਕਰ ਲਾਂਗੇ ਹਾਂ ਹਾਂ ਵੀ ਠੀਕ ਹੈ ਹੋਰ ਫਿਰ ਆਪਾਂ ਤਾਂ ਆਉਣ ਜਾਣ ਰਿਹਾ ਕਰੂ ਹਨਾ ਮੈਂ ਸਮਝ ਰਿਹਾ ਕਰੂਗਾ ਹਾਂ ਜੇ ਹੁਣ ਕਿਸੇ ਨੂੰ ਕਹਿੰਦੇ ਉਹ ਤਾਂ ਸਾਹਮਣੇ ਨਾ ਲੱਗਾ ਤੁਸੀਂ ਕੰਮ ਕਰਦੇ ਫਿਰਦੇ ਹੋ ਨਾ ਨਾ ਕੋਈ ਤਾਂ ਕੌਣ ਸਮੂਹ ਰੋਜ਼ ਨਹੀਂ ਤਾਂ ਕਹਿੰਦੇ ਰੋਜ਼ ਕੌਣ ਸਮੂਹ ਨਾ ਨਾ ਦੁੱਧ ਫਿਰ ਆਪਾਂ ਨੰਬਰਦਾਰਾਂ ਨੂੰ ਲਾ ਲਾਂਗੇ ਹਾਂ ਉਹਨਾਂ ਦੇ 12 ਮਹੀਨੇ ਜਿਹਦੇ ਦੁੱਧ ਰਹਿੰਦੇ ਹਾਂ ਕੋਈ ਤੋੜ ਨਹੀਂ ਆਉਣੀ ਆਪਾਂ ਨੇ ਕਿਹੜਾ ਬਾਲਾ ਲੈਣਾ ਹੋਰ ਫਿਰ ਕੰਮ ਤਾਂ ਆਪਾਂ ਨੂੰ ਕੋਈ ਨਾ ਕੋਈ ਕਰਨੀ ਪਊਗਾ ਸਾਰੀ ਉਮਰ ਗਰੀਬੀ 'ਚ ਥੋੜੀ ਕੱਟਾਂਗੇ ਮਿਹਨਤ ਕਰੀਏ ਆਪਾਂ ਹੋਰ ਕਰਨੀ ਪਊਗੀ ਤਾਂ ਫਿਰ ਐਂ ਕਰ ਲੈਂਦੇ ਆਪਾਂ ਕਰ ਦਿੰਦੇ ਹਾਂ ਸਟਾਰਟ ਹਾਂ ਹੌਲੀ ਹੌਲੀ ਜਦੋਂ ਆਪਣਾ ਕੰਮ ਰੁੜ ਪਿਆ ਪੂਰਾ ਫਿਰ ਆਪਾਂ ਉਹ ਖੋਲ ਕੇ ਬਹਿ ਜਾਂਗੇ ਉਹ ਕੀ ਕਹਿੰਦੇ ਹੁੰਦੇ ਨੇ ਉਹ ਜਿਹੜਾ ਇੱਕ ਥਾਂ ਖੋਲ ਕੇ ਬਹਿ ਜਾਂਦੇ ਨੇ ਹੈ ਮੈਂ ਸਮਝੀ ਨਹੀਂ ਤੁਹਾਡੀ ਗੱਲ ਉਹ ਯਾਰ ਕਹਿੰਦੇ ਨਹੀਂ ਹੁੰਦੇ ਉਹ ਦੁਕਾਨ ਜੀ ਖੋਲ ਕੇ ਬਹਿ ਜਾਂਦੇ ਨੇ ਜਿਹੜੇ ਰਿਸ਼ਤੇ ਕਰਾਉਣ ਵਾਲੇ ਮੈਰਿਜ ਬੂਰੋ ਜਾ ਅੱਛਾ ਇੱਕ ਤਰ੍ਹਾਂ ਦੀ ਦੁਕਾਨ ਹੀ ਹੋ ਗਈ ਹਾਂ ਉਹ ਫਿਰ ਲੋਕ ਆਪ ਹੀ ਆਉਂਦੇ ਨੇ ਚੱਲ ਕੇ ਉਹਨਾਂ ਕੋਲੇ ਆਪ ਆ ਜਾ ਕਰਨਗੇ ਉਹ ਫਿਰ ਤਾਂ ਆਪ ਹੀ ਆ ਜਾ ਕਰਨਗੇ ਚੱਲ ਸਭ ਕੁਝ ਬਣ ਜੂਗਾ ਪਰਮਾਤਮਾ ਦੀ ਕਿਰਪਾ ਨਾਲ ਵਿਸ਼ਵਾਸ ਬਣ ਗਿਆ ਫਿਰ ਤਾਂ ਆਪ ਹੀ ਆ ਜਾਣਗੇ ਫਿਰ ਇਹ ਤਾਂ ਆਪਾਂ ਕਰ ਦਈਏ ਸਟਾਰਟ ਹਨਾ ਫਿਰ ਮੈਂ ਕਹਿ ਦੇਣਾ ਜੈਲੇ ਵਪਾਰੀ ਨੂੰ ਮੈਂ ਸਬਕਿਆ ਦੇ ਹਾਂ ਹਾਂ ਛੇਤੀ ਕਰੋ ਇਹ ਤਾਂ ਕੰਮ ਹੋਰ ਬਕਿਆ ਦੂ ਤਾਂ ਉਹਦੇ ਕੋਲ ਤਾਂ ਬਥੇਰੇ ਆਉਂਦੇ ਨੇ ਬੰਦੇ ਬਾਹਰੋਂ ਵੀ ਆਉਂਦੇ ਨੇ ਯੂਪੀ ਦੇ ਵਪਾਰੀ ਹਾਂ ਹਾਂ ਬੇਬੇ ਰਸੋਈ ਚ ਤੂੰ ਬੜੀ ਸੀ ਹਾਂ ਕਿਉਂ ਕੀ ਗੱਲ ਕੀ ਹੋਣਾ ਸੀ ਬੇਬੇ ਜੇ ਤੂੰ ਖੰਡ ਖਾਨੀ ਹੁੰਨੀ ਆ ਧਿਆਨ ਨਾਲ ਖੋਲ ਲੈ ਕਰ ਢੱਕਣ ਉਹ ਸਾਰੀ ਸੈਲਫ ਤੇ ਖੰਡਿਆਈ ਪਈ ਐ ਖੰਡ ਆ ਜਾ ਕੇ ਦੇਖ ਕੀ ਜਲੂਸ ਨਿਕਲੇ ਪਿਆ ਸੈਲਫ ਦਾ ਮੜ ਮੜ ਦੇਖ ਲਿਆ ਕਰ ਮੈਂ ਤਾਂ ਹੁਣ ਸੈਲਫਾਂ ਸਾਫ ਕਰਕੇ ਹਟੀ ਸੀ
ਐਵੇਂ ਜੇ ਖਾਂਦੀ ਤੋਂ ਭੋਰਾ ਖਿੱਲਰ ਗਈ ਫੇਰ ਕੀ ਹੋ ਗਿਆ ਸਾਰਾ ਦਿਨ ਤੂੰ ਤਾਂ ਮੇਰੇ ਨਾਲ ਕਲੇਸ਼ ਦੇ ਬਹਾਨੇ ਭਾਲਦੀ ਰਹਿਣੀ ਹੈ ਮੈਂ ਤਾਂ ਕੋਈ ਕਲੇਸ਼ ਦੇ ਬਹਾਨੇ ਨਹੀਂ ਭਾਲਦੀ ਜਾ ਕੇ ਦੇਖ ਸਾਰੀ ਸੈਲਫ ਤੇ ਖਿੰਡੀ ਪਈ ਹੈ ਮੈਂ ਤਾਂ ਹੁਣ ਸੈਲਫਾਂ ਸਾਫ ਕਰਕੇ ਹਟੀ ਦੀ ਮੈਨੂੰ ਕੋਈ ਸ਼ੌਂਕ ਹੈ ਮਨ ਤਾਂ ਦੁਖੀ ਹੁੰਦਾ ਜਦੋਂ ਕੋਈ ਸਾਫ ਸਫਾਈ ਕਰੇ ਤੇ ਜਲੂਸ ਕੱਢ ਦੇ ਨਾ ਫੇਰ ਕਿੱਡੀ ਕੁ ਗੱਲ ਹੋ ਗਈ ਜੇ ਖਾਂਦੀ ਤੋਂ ਚਾਰ ਦਾਣੇ ਡੁੱਲ ਗਏ ਫੇਰ ਕੀ ਲੋੜਾ ਆ ਗਿਆ ਤੂੰ ਧਿਆਨ ਨਾਲ ਖੋਲ ਲੈ ਗਾ ਢੱਕਣ ਤੂੰ ਆ ਕੇ ਦੇਖ ਚੱਲ ਮੇਰੇ ਨਾਲ ਕਿਵੇਂ ਖਲਾਰਾ ਪਾਏ ਪਏ ਨਹੀਂ ਮੈਂ ਨਹੀਂ ਜਾਂਦੀ ਤੇਰੇ ਨਾਲ ਮੈਂ ਤਾਂ ਦੇਖਦੀ ਨਹੀਂ ਖਿੰਡਗੀ ਖਿੰਡਗੀ ਸਹੀ ਫੇਰ ਕੀ ਹੋ ਗਿਆ ਕੀ ਹੋ ਗਿਆ ਉਹ ਹੋਣਾ ਕੀ ਧੀ ਮਾਂ ਬੇਬੇ ਖੰਡ ਖਾਂਦੀ ਹੁੰਦੀ ਤੂੰ ਮਾੜਾ ਧਿਆਨ ਨਾਲ ਢੱਕਣ ਖੋਲ ਲਿਆ ਕਰ ਸਾਰੀ ਸੈਲਫ ਤੇ ਖੰਡਿਆਈ ਪਈ ਹੈਗੀ ਤੁਸੀਂ ਆਪ ਹੀ ਜਾ ਕੇ ਦੇਖ ਲਓ ਮੈਂ ਹੁਣੀ ਸਫਾਈ ਕਰਕੇ ਹਟੀ ਤੀ ਅਜੇ ਸੈਲਫ ਦੀ ਕਾਹਨੂੰ ਪੁੱਤ ਇਹ ਤਾਂ ਸਾਰਾ ਦਿਨ ਬਹਾਨੇ ਭਾਲਦੀ ਰਹਿੰਦੀ ਹੈ ਮੇਰੇ ਨਾਲ ਲੜਨ ਦੇ ਹੋਰ ਤਾਂ ਇਹਨੂੰ ਕੋਈ ਕੰਮ ਨਹੀਂ ਬਸ ਮੇਰੇ ਨਾਲ ਲੜਨ ਨੂੰ ਤਿਆਰ ਰਹਿੰਦੀ ਹੈ ਉਹ ਚੱਲ ਕੋਈ ਨਾ ਯਾਰ ਹਰਜੀਤ ਤੂੰ ਚੁੱਪ ਕਰ ਜਾ ਲੈ ਪਿੱਛੋਂ ਬੇਬੇ ਐ ਕਹਿ ਦਿੰਦੀ ਐ ਕਿ ਤੂੰ ਮੇਰੇ ਨਾਲ ਲੜਾਈ ਦੇ ਬਹਾਨੇ ਭਾਲਦੀ ਐਂਗੀ ਮੈਨੂੰ ਤੇਰੇ ਨਾਲ ਲੜਾਈ ਕਰਨ ਦਾ ਸ਼ੌਂਕ ਐ ਮੈਂ ਤੈਨੂੰ ਕਿੰਨੇ ਵਾਰੀ ਸਮਝਾਇਆ ਬੇਬੇ ਧਿਆਨ ਨਾਲ ਖੰਡ ਖਾ ਲਿਆ ਕਰ ਡੱਬੇ ਦਾ ਢੱਕਣ ਧਿਆਨ ਨਾਲ ਖੋਲ ਲਿਆ ਕਰ ਸਾਰੀ ਸੈਲਫ ਤੇ ਖਿੰਡ ਜਾਂਦੀ ਐ ਆਹੋ ਚੱਲ ਬੇਬੇ ਤੂੰ ਵੀ ਮੜਿਆ ਧਿਆਨ ਨਾਲ ਕੱਢ ਲਿਆ ਕਰ ਹੋਰ ਕੀ ਐ ਫਿਰ ਨਾ ਖਿੰਡਣ ਦਿਆ ਕਰ ਹੋਰ ਕੀ ਐ ਨਾ ਕੀ ਕੱਢ ਲਿਆ ਕਰਾਂ ਧਿਆਨ ਨਾਲ ਹੁਣ ਜੇ ਆਪਾਂ ਮੁੱਠੀ ਭਰ ਕੇ ਆ ਕੱਢਾਂਗੇ ਐ ਤਾਂ ਮਾੜੀ ਮੋਟੀ ਖਿੰਡੀ ਜਾਂਦੀ ਐ ਫਿਰ ਨਾ ਲੋੜਾ ਆ ਗਿਆ ਫਿਰ ਤੁਸੀਂ ਤਾਂ ਦੋਨੇ ਮੇਰੇ ਆਲੇ ਦਾਲੇ ਹੋ ਗਏ ਮਾੜੀ ਜੀ ਗੱਲ ਤੋਂ ਇਹ ਗੱਲ ਐ ਕੋਈ ਲੈ ਕਮਾਲ ਹੋ ਗਈ ਬੇਬੇ ਮੈਂ ਤੈਨੂੰ ਕੀ ਕਿਹਾ ਹੋਰ ਆ ਤੂੰ ਮੈਨੂੰ ਕਾਹਨੂੰ ਕੁਛ ਕਿਹਾ ਤੂੰ ਤਾਂ ਮੈਨੂੰ ਕੁਛ ਵੀ ਨਹੀਂ ਕਹਿੰਦਾ ਤੂੰ ਸਿਖਾਵੇਂਗਾ ਹੁਣ ਮੈਨੂੰ ਵੀ ਕਿਵੇਂ ਖੰਡ ਖਾਂਦੇ ਹੁੰਨੇ ਆ ਹੈ ਮੈਨੂੰ ਬਿਨਾ ਗੱਲ ਤੋਂ ਪਾਗਲ ਬਣਾਉਂਦੇ ਰਹਿੰਦੇ ਹੋ ਸਾਰਾ ਦਿਨ ਆ ਦੇਖ ਲੈ ਮਾੜੀ ਮਾੜੀ ਗੱਲ ਤੇ ਮੇਰੇ ਨਾਲ ਕਲੇਸ਼ ਪਾਈ ਰੱਖਦੀ ਐ ਇਹਨੂੰ ਤਾਂ ਤੈ ਕੀ ਸਮਝਾਉਣਾ ਧੀ ਸੰਗਾ ਮੇਰੇ ਤੇ ਤਾੜ ਦਿਖਾਉਣ ਲੱਗ ਗਿਆ ਕਿ ਹੈ ਲੈ ਕਮਾਲ ਹੋ ਗਈ ਬੇਬੇ ਮੈਂ ਤੇਰੇ ਤੇ ਕੀ ਤਾੜ ਦੇਤੀ ਮੈਂ ਤਾਂ ਸਮਝ ਇਹਨੂੰ ਵੀ ਕਹੀ ਇਹਨਾਂ ਵੀ ਤੂੰ ਚੁੱਪ ਕਰ ਜਾ ਤੇਰੇ ਸਾਹਮਣੇ ਕਹੀ ਨਹੀਂ ਜਾਂਦਾ ਮੈਨੂੰ ਵੀ ਤੂੰ ਚੁੱਪ ਕਰ ਜਾ ਕਮਾਲ ਲੈ ਨਾ ਹੋਰ ਤਾੜਾਂ ਤਾਂ ਦਿਖਾਈ ਜਾਂਦਾ ਮੇਰੇ ਤੇ ਹੋਰ ਕੀ ਕੱਚ ਰਹਿ ਗਈ ਕੋਈ ਨਾ ਸਾਰੀ ਉਮਰ ਨਾਲੇ ਰਸੋਈ ਮਈ ਸਾਮੀ ਹੈ ਇਹ ਕੀ ਲੱਗਦੀ ਹੈ ਰਸੋਈ ਦੀ ਨਾਲੇ ਇਹਨੂੰ ਕਹਿ ਦੇ ਮੇਰੀ ਰੋਟੀ ਨਾਲੇ ਮੇਰੀ ਚਾਹ ਨਾ ਬਣਾਇਆ ਕਰੇ ਕੋਈ ਲੋੜ ਨਹੀਂ ਮੈਨੂੰ ਮੈਂ ਆਪਦੀ ਆਪੇ ਬਣਾ ਲਿਆ ਕਰੂੰਗੀ ਨਾ ਮੈਂ ਬੜਿਆ ਕਰੂੰ ਰਸੋਈ 'ਚ ਮੈਨੂੰ ਰੋਕ ਕੇ ਦਿਖਾਵੇ ਕਿਹੜਾ ਰੋਕਦਾ ਚੱਲ ਕੋਈ ਨਾ ਬੇਬੇ ਤੈਨੂੰ ਕੌਣ ਰੋਕ ਸਕਦਾ ਕੋਈ ਨਾ ਤੂੰ ਆਪ ਬਣਾ ਲਿਆ ਕਰ ਮੈਂ ਨਾ ਬਣਾਇਆ ਕਰੂੰ ਤੇਰੇ ਵਾਸਤੇ ਕੁਛ ਠੀਕ ਹੈ ਹਾਂ ਕੋਈ ਗੱਲ ਨਹੀਂ ਬਣਾ ਲਿਆ ਕਰੂੰਗੀ ਬਥੇਰਾ ਦੋਨੇ ਜੀ ਏਕਾ ਕਰਕੇ ਬਹਿ ਜਾਂਦੇ ਨੇ ਮੈਨੂੰ ਵੀ ਹੁਣ ਕੁਛ ਸੋਚਣਾ ਹੀ ਪਊ ਆਪਦੇ ਬਾਰੇ ਆਜੋ ਲੈ ਆਓ ਅੰਦਰ ਆਹ ਡੱਬਾ ਲੈ ਕੇ ਆਇਓ ਮੈਂ ਤਾਂ ਭੁੱਲ ਗਈ ਤੀ ਕਹਿਣਾ ਹੋਰ ਫਿਰ ਤਾਂ ਯਾਦ ਆ ਗਿਆ ਤੀ ਚੱਲ ਵਧੀਆ ਆ ਤਾਂ ਤੁਸੀਂ ਵਧੀਆ ਕਰਿਆ ਮੋਟਰਸਾਈਕਲ ਤਾਂ ਵਧੀਆ ਮਿਲ ਗਿਆ ਤਾਂ ਹਾਂ ਹਾਂ ਵਧੀਆ ਮਿਲ ਗਿਆ ਮੋਟਰਸਾਈਕਲ ਤਾਂ ਮੈਂ ਤਸੱਲੀ ਦਿੱਤੀ ਐ ਤਵਨੇ ਚੱਲ ਵਧੀਆ ਹਾਂ ਮਿਸਤਰੀ ਨਾਲ ਵੀ ਗੱਲ ਕਰਾਤੀ ਜੀ ਤੋਂ ਕੰਮ ਕਰਾਇਆ ਅੱਛਾ ਕੰਮ ਕੰਮ ਹੋਇਆ ਹੋਇਆ ਕਹਿੰਦਾ ਚੱਲ ਵਧੀਆ ਆਪਣਾ ਡੰਗ ਸਾਰ ਦੂਗਾ ਹੋਰ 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 ਡੰਗ ਕਿਉਂ ਵਧੀਆ ਵਧੀਆ ਸਾਰੂ ਹਾਂ ਹਾਂ ਚੱਲ ਆ ਡੱਬਾ ਤੁਸੀਂ ਵਧੀਆ ਰਹੇ ਆਏ ਹੋਰ ਆਪਾਂ ਪਾਈ ਵੈਲੇ ਤੇ ਵਗ ਜਾਾਂਗੇ ਆਹੋ ਪਾਈ ਵੈਲੇ ਤੇ ਮੱਥਾ ਟੇਕਾਂਗੇ ਪਹਿਲਾਂ ਐਂ ਕਰ ਹੋਰ ਚਾਹ ਬਣਾਵਾਂ ਚਾਹ ਬਣਾ ਲੈ ਨਾ ਰੱਖ ਦੇ ਹਾਂ ਡੱਬਾ ਤਾਂ ਹੁਣ ਆਪਾਂ ਧਿਆਨ ਰੱਖੀਏ ਕੰਮ ਤੇ ਮੁੰਡੇ ਕੁੜੀਆਂ ਨੂੰ ਨਿਗਾਹ 'ਚ ਕਰੀਏ ਆਪਦੇ ਹੋਰ ਮੈਂ ਤਾਂ ਕਰੀ ਬੈਠਾ ਨਿਗਾਹ 'ਚ ਹੋਰ ਨਾਲੇ ਤਾਂ ਇੱਥੋਂ ਪਿੰਡ 'ਚ ਕਰ ਲਓ ਆਪਣੇ 'ਚੋਂ ਨਾਲੇ ਮੈਂ ਸਾਡੇ ਪਿੰਡੋਂ ਕਰ ਲੂੰਗੀ ਹਾਂ ਕੁੜੀਆਂ ਬਹੁਤ ਨੇ ਸਾਡੇ ਪਿੰਡ ਨਾ ਨਾ ਮੈਂ ਤਾਂ ਨਿਗਾਹ 'ਚ ਵੀ ਕਰੀ ਬੈਠਾ ਦੋ ਤਿੰਨ ਜਾਣੇ ਹੈਗੇ ਨੇ ਨਿਗਾਹ 'ਚ ਦੋ ਤਿੰਨ ਮੁੰਡੇ ਨੇ ਦੋ ਤਿੰਨ ਕੁੜੀਆਂ ਨੇ ਚੱਲ ਵਧੀਆ ਹੋਰ ਆਪਣਾ ਕੰਮ ਤਾਂ ਵਧੀਆ ਚੱਲੂਗਾ ਜਿੱਦਾਂ ਦਾ ਕਿਹਾ ਤਾਂ ਮੈਨੂੰ ਮੈਂ ਤਾਂ ਉਦਾਂ ਦਾ ਨਿਗਾਹ ਮਾਰਦਾ ਫਿਰਦਾ ਇਸੇ 'ਚ ਹੀ ਚੱਲ ਵਧੀਆ ਹੋਰ ਆਪਣਾ ਕੰਮ ਤਾਂ ਵਧੀਆ ਚੱਲੂਗਾ ਜਿੱਦੇ ਵਾਰ ਮੁਰਦੀ ਲੰਘਦਾ ਨਿਗਾਹ ਮਾਰ ਕੇ ਲੰਘਦਾ ਹੀ ਫੇਰ ਹੀ ਮੈਂ ਕਿਹਾ ਆਊਗਾ ਧਿਆਨ 'ਚ ਕੋਈ ਨਾ ਨਾ ਧਿਆਨ ਤਾਂ ਪੂਰਾ ਰੱਖਾਂਗੇ ਫੇਰ ਹੀ ਕੰਮ ਚੱਲੂ ਧਿਆਨ ਦਾ ਤਾਂ ਕੰਮ ਹੈ ਸਾਰਾ ਆ ਦੇਖ ਲਓ ਬੇਬੇ ਨੇ ਕੱਪੜੇ ਧੋਣ ਵਾਲੀ ਮਸ਼ੀਨ ਖਰਾਬ ਕਰਤੀ ਲੈ ਬਟਨ ਤੋੜਿਆ ਪਿਆ ਉਹਦਾ ਅੱਛਾ ਯਾਰ ਹੋਰ ਵੀ ਇਹ ਤੈਨੂੰ ਨਹੀਂ ਚਲਾਉਣੀ ਆਉਂਦੀ ਤੂੰ ਉਹ 'ਚ ਨਾ ਧੋਇਆ ਕਰ ਕੱਪੜੇ ਹੁਣ ਦੱਸ ਮੈਂ ਕੀ ਕਰਾਂ ਕੱਪੜਿਆਂ ਦਾ ਢੇਰ ਲੱਗਿਆ ਪਿਆ ਧੋਣ ਵਾਲਿਆਂ ਦਾ ਮੈਂ ਸਾਰੇ ਡੇਗ ਤੇ ਮਸ਼ੀਨ 'ਚ ਕੱਪੜੇ ਲੈ ਹੁਣ ਉਹ ਚੱਲੀ ਹੋ ਨਹੀਂ ਹੈਗੀ ਹੁਣ ਸਾਰੇ ਦੁਬਾਰੇ ਕੱਢਣੇ ਪੈਣਗੇ ਉਹ ਕੀ ਕਰੀਏ ਯਾਰ ਬੇਬੇ ਦਾ ਮੈਂ ਤਾਂ ਆਪ ਨਹੀਂ ਸਮਝ ਆਉਂਦੀ ਬੇਬੇ ਜੋ ਤੈਨੂੰ ਮਸ਼ੀਨ ਚਲਾਉਣੀ ਨਹੀਂ ਆਉਂਦੀ ਤੂੰ ਕਿਉਂ ਧੋਤੇ ਉਹ 'ਚ ਕੱਪੜੇ ਤੂੰ ਇਹਨੂੰ ਕਹਿ ਦਿੰਦੀ ਆਪ ਹੀ ਧੋ ਦਿੰਦੀ ਹੁਣ ਉਹ ਖਰਾਬ ਹੋਈ ਪਈ ਹੈ ਉਹ ਪਈ ਹੈ ਚਲਾਉਣੀ ਕਿਉਂ ਨਹੀਂ ਆਉਂਦੀ ਚਲਾਉਣੀ ਆਉਂਦੀ ਹੈ ਮੈਨੂੰ ਜਦੋਂ ਮੈਂ ਧੋਤੇ ਨੇ ਚੰਗੀ ਭਲੀ ਚੱਲਦੀ ਸੀ ਕੀ ਚੰਗੀ ਭਲੀ ਸੀ ਜਦੋਂ ਧੋਤੇ ਨੇ ਬਟਨ ਤਾਂ ਮਰੋੜ ਮਰੋੜ ਕੇ ਤੋੜਿਆ ਪਿਆ ਉਹਦਾ
ਕੀ ਪਤਾ ਹੁਣ ਬਟਨ ਕਰਕੇ ਖੜੀ ਹੈ ਕਿ ਕੁਝ ਹੋਰ ਕਰਤਾ ਤੈਂ। ਮੇਰੇ ਨਾਲ ਮੂੰਹ ਸੰਭਾਲ ਕੇ ਗੱਲ ਕਰ, ਮੈਂ ਕੱਪੜੇ ਧੋ ਲੈ, ਮਸ਼ੀਨ ਖਰਾਬ ਹੋ ਗਈ। ਕਿਉਂ ਮੈਂ ਧੋਣੇ ਨਹੀਂ ਤੇ ਆਪਦੇ ਕੱਪੜੇ? ਤੂੰ ਆਪ ਹੀ ਧੋਣ ਲੱਗ ਗਈ ਬੇਬੇ ਕੱਪੜੇ, ਮੈਂ ਤੈਨੂੰ ਕਿੱਦਣ ਜਵਾਬ ਦਿੱਤਾ? ਤੂੰ ਮੈਨੂੰ ਫੜਾ ਦਿੰਦੀ, ਮੈਂ ਧੋ ਦਿੰਦੀ। ਹੁਣ ਰੋਟੀ ਪਾਣੀ ਵੀ ਤੂੰ ਆਪਦਾ ਆਪ ਹੀ ਬਣਾਉਣ ਲੱਗੀ ਹੈ, ਮੈਂ ਤੈਨੂੰ ਜਵਾਬ ਦਿੱਤਾ? ਹੋਰ ਤੈਂ ਨਹੀਂ ਜਵਾਬ ਦਿੱਤਾ, ਉਹਦੇ ਕਿਵੇਂ ਭੱਜ ਕੇ ਕਹਿਤਾ ਤੀ ਪਕਾ ਲਿਆ ਕਰੀ ਆਪਦੀਆਂ ਆਪ ਹੀ? ਉਹਦੇ ਤਾਂ ਫਿਰ ਕਹਿਤਾ ਸੀ, ਜੇ ਤੂੰ ਹੀ ਅੜੀ ਕਰੀ ਗਈ ਫਿਰ ਮੈਥੋਂ ਵੀ ਕਿਹਾ ਗਿਆ। ਚੱਲ ਕੋਈ ਨਹੀਂ, ਫਿਰ ਕਿਹਾ ਗਿਆ, ਮੈਂ ਆਪਦੇ ਕੰਮ ਕਰ ਲੈਨੀ ਆਪੀ ਸਾਰੇ, ਤੈਨੂੰ ਤਾਂ ਨਹੀਂ ਕਿਹਾ ਹੈਗਾ ਵੀ ਮੇਰਾ ਕੰਮ ਕਰ ਦੇ। ਚੱਲ ਕੋਈ ਗੱਲ ਨਹੀਂ ਬੇਬੇ, ਆ ਬੰਨੇ ਹੱਥ, ਚੱਲ ਆਪ ਹੀ ਕਰ ਲਿਆ ਕਰ। ਫਿਰ ਕਰੀ ਤਾਂ ਜਾਨੀ ਆ, ਮਸ਼ੀਨ ਹੋ ਗਈ ਤੇਰੇ ਤੋਂ ਖਰਾਬ, ਸਿਰ ਮੇਰੇ ਲਾਤੀ ਹੈ। ਮੈਥੋਂ ਤਾਂ ਕੋਈ ਨਹੀਂ ਹੋਈ, ਤਾਂ ਇੱਥੋਂ ਹੋਈ ਹੈ, ਤਾਂ ਹੀ ਬਟਨ ਨੂੰ ਮਰੋੜਾ ਦਿੱਤਾ। ਚਲਾਉਣੀ ਨਹੀਂ ਆਉਂਦੀ ਤੈਨੂੰ, ਵਾਸਤਾ ਨਹੀਂ, ਉਹੀ ਪੰਗੇ ਲੈਣ ਲੱਗ ਜਾਨੀ ਹੈ। ਹੋਰ ਆ ਤੈਨੂੰ ਚਲਾਉਣੀ ਆਉਂਦੀ ਹੈ, ਇਹਨੂੰ ਚੁੱਪ ਕਰਾ ਲੈ ਮੰਗਿਆ, ਨਹੀਂ ਥੱਪੜ ਮਾਰੂ ਮੂੰਹ ਤੇ ਮੈਂ ਇਹਦੇ, ਬਾਲੀ ਬੋਲਣ ਸਿੱਖ ਰਹੀ ਹੈ। ਚੱਲ ਚੁੱਪ ਕਰ ਯਾਰ ਹਰਜੀਤ, ਚੁੱਪ ਕਰ ਤੂੰ। ਹੋਰ ਲੈ ਕਿਵੇਂ ਮਾਰੂਗੀ ਚਪੇੜਾ, ਮਸ਼ੀਨ ਖਰਾਬ ਤਾਂ ਇੱਥੋਂ ਹੋ ਗਈ, ਜੇ ਮੈਂ ਕਹਿਤਾ ਫਿਰ ਕੀ ਹੋ ਗਿਆ? ਲੈ ਕਹਿਤਾ ਇਹਨੂੰ ਵੱਡੀ ਨਗਰਨ ਨੂੰ, ਕਿਉਂ ਮੈਨੂੰ ਤਾਂ ਕੱਪੜੇ ਧੋਣੇ ਆਉਂਦੇ ਨੇ, ਮੈਂ ਵਧੀਆ ਧੋਤੇ ਨੇ, ਨਾਲੇ ਮਸ਼ੀਨ ਚੱਲਦੀ ਸੀ ਉਦੋਂ। ਤੂੰ ਕਹਿੰਦੀ ਐ ਕਿ ਮੈਂ ਮਾਰੇਗੀ ਲਪੇੜਾ, ਮੂੰਹ ਤੇ ਮਾਰੂੰਗੀ, ਮਾਰਨਾ ਆਉਂਦਾ ਮੈਨੂੰ, ਕਿਤੇ ਬਾਲਾ ਬੋਲਦੀ ਹੋਵੇਂਗੀ। ਉਹ ਚੱਲ ਬੇਬੇ ਤੂੰ ਐਵੇਂ ਬਾਲੀ ਗੱਲ ਜੀ ਨਾ ਵਧਾਈ ਜਾ, ਚੁੱਪ ਕਰ ਰਹਿਣ ਦੇ ਹੁਣ ਤੂੰ। ਆਹੋ ਮੈਨੂੰ ਪਤਾ ਹੀ ਹੈ ਤੇਰਾ, ਤੂੰ ਤਾਂ ਇਸੇ ਦਾ ਪੱਖ ਲੈਣਾ ਹੁੰਦਾ, ਇਸੇ ਦੇ ਪੱਖ ਲਵੇਂਗਾ, ਹੋਰ ਕੀ, ਤੂੰ ਮੇਰਾ ਪੱਖ ਲਵੇਂਗਾ? ਛੋਟੀਆਂ ਇੱਕੋ ਗੱਲਾਂ ਨੇ ਗਿੱਦੜ ਬਘੇੜਾਂ ਦੀਆਂ, ਮੈਨੂੰ ਵੀ ਆਪਦੇ ਵਾਸਤੇ ਨਾ ਕੁਛ ਸੋਚਣਾ ਪਊਗਾ। ਬਸ ਇੱਕੋ ਹੀ ਗੱਲ ਆਉਂਦੀ ਹੈ ਬੇਬੇ ਨੂੰ, ਮੈਨੂੰ ਵੀ ਆਪਦੇ ਬਾਰੇ ਕੁਛ ਕਰਨਾ ਪਊਗਾ, ਮੈਨੂੰ ਵੀ ਆਪਦੇ ਬਾਰੇ ਸੋਚਣਾ ਪਊਗਾ। ਲੈ ਵੀ ਦੱਸ ਸਾਨੂੰ ਕੀ ਡਰਾਬੇ ਦਿੰਨੀ ਹੈ? ਕੱਢ ਕੇ ਆਵਾਂ ਮਸ਼ੀਨ ਚੋਂ ਕੱਪੜੇ, ਕਿੱਥੋਂ ਸਿਆਪਾ ਕਰੇਗਾ। ਚੱਲ ਮੈਨੂੰ ਤਾਂ ਬਾਹਲੀ ਖੁਸ਼ੀ ਹੋਈ ਜਿਹੜਾ ਤੁਸੀਂ ਨੇ ਆਹ ਕੰਮ ਸ਼ੁਰੂ ਕਰ ਲਿਆ ਰਿਸ਼ਤੇ ਕਰਾਉਣ ਵਾਲਾ। ਚੱਲ ਮੇਰੀ ਗੱਲ ਸੁਣੋ, ਇੱਕ ਰਸਤਾ ਤੁਹਾਨੂੰ ਮੈਂ ਪਾ ਦਿੰਦੀ ਹਾਂ, ਰਿਸ਼ਤੇ ਦੀ ਬੱਪੀਆਂ ਨੇ ਤੇ ਜੱਟਾਂ ਦੀ ਕੁੜੀ, ਉਹਦੇ ਵਾਸਤੇ ਦੇਖੋ ਕੋਈ ਮੁੰਡਾ। ਕੋਈ ਗੱਲ ਨਹੀਂ ਭੈਣੇ, ਸਾਡੀ ਨਿਗਾਹ 'ਚ ਹੈਗੇ ਨੇ ਤਿੰਨ ਚਾਰ, ਤੂੰ ਕੁੜੀ ਬਾਰੇ ਦੱਸ, ਕੁੜੀ ਕਿਵੇਂ ਹੈ, ਕਿੰਨੀ ਪੜ੍ਹੀ ਹੈ, ਕੀ ਕਰਦੀ ਹੈ? ਕੁੜੀ ਦਾ ਭੈਣੇ ਸੀ ਸੱਤ ਕੀ ਪੜ੍ਹੀ ਹੈ, ਇਸੇ ਗੱਲੋਂ ਤਾਂ ਮੈਨੂੰ ਦਿੱਕਤ ਆ ਰਹੀ ਹੈ ਰਿਸ਼ਤਾ ਕਰਾਉਣ ਦੀ। ਅੱਛਾ, ਉਹ ਕਹਿੰਦੇ ਮੁੰਡਾ ਪ੍ਰਾਈਵੇਟ ਕੰਮ ਕਰਦਾ ਹੋਵੇ, ਕੰਮ ਹੋਵੇ ਵਧੀਆ, ਕੁੜੀ ਸੋਹਣੀ ਸੁਨੱਖੀ ਹੈ ਭੈਣੇ, ਐਵੇਂ ਕਹਿਦਾ ਹੈ। ਫਿਰ ਸਰਪਾਲ ਉਹ ਨਹੀਂ ਮੁੰਡਾ ਫਿੱਟ ਪੈ ਜਾਊਗਾ ਆਮਦਪੁਰ ਵਾਲਾ? ਹਾਂ, ਟਰੈਕਟਰ ਟਰਾਲੀ ਆਪਦਾ, ਉਹਦੇ ਕੋਲੇ ਭਰਤ ਪਾਉਣ ਦਾ ਕੰਮ ਕਰਦਾ। ਹਾਂ ਹਾਂ, ਉਹ ਸੈੱਟ ਪੈ ਜਾਊਗਾ, ਹਨਾ? ਜੇ ਕੁੜੀ ਪੜ੍ਹੀ ਹੈ ਤੁਸੀਂ ਜਾ ਕੇ ਦੇਖ ਆਇਓ। ਠੀਕ ਹੈ, ਅਸੀਂ ਜਾ ਕੇ ਕੁੜੀ ਦੇਖ ਆਵਾਂਗੇ ਆਪਾਂ, ਕੁੜੀ ਦੇਖ ਆਵਾਂਗੇ ਆਪਾਂ ਪਹਿਲਾਂ। ਹਾਂ ਤੁਸੀਂ ਦੇਖ ਆਇਓ ਜਾ ਕੇ, ਪਤਾ ਮੈਂ ਤੁਹਾਨੂੰ ਦੱਸ ਦਿੰਦੀ ਹੈਗੀ। ਸਰਕਾਰੀ ਸਕੂਲ ਕੋਲੇ ਘਰ ਹੈਗਾ, ਮੰਗਾ ਸਿੰਘ ਬੰਦੇ ਦਾ ਨਾਂ ਹੈਗਾ, ਪਾਲੋ ਕੌਰ ਕੁੜੀ ਦਾ ਨਾਂ ਹੈਗਾ, ਤੁਸੀਂ ਜਾ ਕੇ ਦੇਖ ਆਇਓ। ਇਹ ਕੰਮ ਕੀ ਕਰਦਾ ਜੀ ਫਿਰ ਮੰਗਾ ਸਿੰਘ? ਖੇਤੀਬਾੜੀ ਉਹ ਕਰਦਾ ਬਈ, ਕੰਮ ਤਾਂ ਕੀ ਕਰਦਾ ਹੈਗਾ, ਥੋੜੀ ਜਿਹੀ ਜ਼ਮੀਨ ਹੈਗੀ ਹੈਗੀ। ਅੱਛਾ, ਫਿਰ ਸਰਪਾਲ ਬਾਗ ਚੱਲਦੇ ਆਪਾਂ, ਅੱਜ ਹੀ ਨਾ ਦੇਖ ਆਈਏ। ਹਾਂ ਅੱਜ ਹੀ ਜਾਇਆ ਨੇ ਆਪਾਂ। ਹੋਰ ਹੋਰ ਘੋਲ ਕਦੀ ਕਰਨੀ? ਹੋਰ ਘੋਲ ਕਦੀ ਕਰਨੀ ਹੈ, ਹੈਨਾ? ਹੂੰ, ਜੇ ਸੰਜੋਗ ਹੋਏ ਬਣ ਜੂਗਾ। ਹੋਰ ਜਾਇਓ ਬਈ ਤੁਸੀਂ, ਕੁੜੀ ਬਹੁਤ ਵਧੀਆ, ਬਸ ਮੇਰੇ ਤਾਂ ਇਹ ਨਹੀਂ ਫਿੱਟ ਬੈਠਿਆ ਵੀ ਘੱਟ ਪੜੀ ਦਾ ਕੋਈ ਲੈਂਦਾ ਨਹੀਂ ਹੈਗਾ। ਸਹੀ ਗੱਲ ਹੈ ਭੈਣੇ, ਉਹ ਮੁੰਡਾ ਵੀ ਘੱਟੀ ਪੜਿਆ ਫਿਰ। ਹਾਂ ਕਾਲ ਨਾ ਕਰੋ ਤੁਸੀਂ। ਨਾ ਨਾ ਕੋਈ ਨਾ, ਜਾਇਆ ਆਉਂਦੇ ਹਾਂ, ਸੱਜੀ ਜਾਇਆ ਆਉਂਦੇ ਹਾਂ। ਹੋਰ ਚਾਹ ਬਣਾਵਾਂ ਭੈਣੇ? ਨਾ ਬਸ ਭੈਣੇ, ਦੇਖ ਲੈ ਚੌਥਾ ਦਿਨ ਹੋ ਗਿਆ ਮਹਾਂ ਬੇਬੇ ਨੂੰ ਗਈ ਨੂੰ ਕੁਲਵੰਤ ਕੋਲੇ, ਜਮੀਨ ਨੌ ਲੈਂਦੀ ਹਨਾ ਆਉਣ ਦਾ ਜੀ ਲੱਗਦਾ ਫਿਰ ਅਗਲੀ ਦਾ ਕੁੜੀ ਕੋਲੇ। ਚੱਲ ਕੋਈ ਨਾ ਆਜੂਗੀ, ਬਾਲਾ ਵਾਧਾ ਵਧਾਉਂਦੀ ਲੈ, ਕਿੱਡੀ ਕੁ ਗੱਲ ਸੀ। ਹੋਰ ਹੁਣ ਕੋਈ ਗੱਲ ਹੀ ਨਹੀਂ ਦੀ, ਆ ਦੇਖ ਲੈ ਸੋਨੀ ਕੇ ਕਦੇ ਬੋਲੀ ਇਹਦੀ ਮਾਂ, ਕਦੇ ਸੁਣਦੀਆਂ ਨੇ ਬੋਲਦੀਆਂ ਨਾ ਕਿਸੇ ਗੱਲ ਤੇ ਅੜੀ, ਦੇਖ ਸਾਰਾ ਦਿਨ ਕੰਮ ਕਰਦੀ ਫਿਰਦੀ ਰਹਿੰਦੀ, ਉਹ ਤਾਂ ਉਹੀ ਹਰ ਇੱਕ ਗੱਲ ਤੇ ਅੜੀ ਜਾਊ ਲੈ, ਕੀ ਗੱਲ ਹਰ ਇੱਕ ਚੀਜ਼ ਕਹਦੇ ਨੇ ਬੇਬੇ ਆ ਵੀ ਅਸੀਂ ਤੋਂ ਤਾਂ ਕਰਾਂ ਤਾਂ ਅਗਲਾ ਕਹੀ ਦਿੰਦਾ ਐ ਕੀ ਹੁੰਦਾ ਦੀ, ਜੇ ਕਹਿਦਾ ਦੀ ਚੱਲ ਫਿਰ ਕੀ ਹੋ ਗਿਆ ਦੀ ਆ ਵੀ ਇਹ ਨਿਆਣੇ ਨੇ ਮੈਂ ਸਿਆਣੀ ਆ ਨਾ ਵੀ, ਉਹ ਤਾਂ ਕੰਮ ਹੀ ਨਹੀਂ ਉਹਦੇ ਕੋਲ ਸਿਆਣੇ ਵਾਲਾ ਦਾ, ਉਹੀ ਤਾਂ ਗੱਲ ਹੈ। ਚੱਲ ਅੜੀਆਂ ਕਰਦੀ ਹਰ ਇੱਕ ਗੱਲ ਤੇ। ਕਰੇ ਪੁੱਤ ਸੁਪਾਲ? ਹਾਂ ਤਾਂ ਹੀ ਕਰੀ ਆ ਜਾਓ ਪਾਪਾ ਜੀ, ਮੈਂ ਤੇਰੇ ਕੋਲ ਬਹਿ ਜਾ ਜੀ। ਸਤਿ ਸ੍ਰੀ ਅਕਾਲ ਤਾਈ। ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ? ਹਾਂ ਠੀਕ ਠਾਕ ਵਧੀਆ। ਹਾਂ ਤਾਂ ਰਿਸ਼ਤੇ ਦਾ ਕੰਮ ਜਾਂ ਸਿਰ ਰੱਖਿਆਗਾ? ਹਾਂ ਹਾਂ, ਜੇ ਮੇਰੇ ਭਤੀਜੇ ਨੂੰ ਕਰਾਵੇ ਤੂੰ? ਕੋਈ ਨਾ ਕਰਾ ਦਾਂਗੇ ਤਾਈ, ਮੇਰੇ ਭਤੀਜੇ ਸਾਥ। ਹਾਂ ਬਸ ਸ਼ੁਰੂ ਹੈ ਅੱਜ, ਅੱਜ ਅਸੀਂ ਕਿਸੇ ਦਾ ਹੋਰ ਜਾਣੇ ਆਗੇ ਹਾਂ ਦੇਖਣ ਕੁੜੀ ਨੂੰ। ਅੱਛਾ, ਤੇ ਸ਼ੁਰੂ ਹੈਗਾ ਕੰਮ, ਕੋਈ ਨਾ ਇਦੂ ਬਾਅਦ ਤੇਰੇ ਭਤੀਜੇ ਦੀ ਕਰਾ ਦੂੰਗਾ ਕੋਈ ਨਾ। ਠੀਕ, ਕੀ ਕੁਛ ਆਉਂਦਾ ਤੇਰੇ ਭਤੀਜੇ ਨੂੰ? ਮੇਰੇ ਭਤੀਜੇ ਨੂੰ 10 ਕਿੱਲੇ ਬਾਹਣ ਤੇ ਆਉਂਦੇ ਨੇ। ਅੱਛਾ, ਵਧੀਆ ਕੰਮ ਹੈ। ਉਮਰ ਦਾ ਵੱਡਾ ਹੋਣਾ ਫਿਰ? ਨੋਨ, ਪਹਿਲਾਂ ਨੌਕਰੀ ਤੇ ਲੱਗਿਆ ਸੀ। ਅੱਛਾ, ਹੁਣ ਰਿਸ਼ਤਾ ਲੈਂਦੇ ਨੇ, ਪਹਿਲਾਂ ਲਿਆ ਨਹੀਂ। ਅੱਛਾ ਅੱਛਾ, ਲੈਤਾ ਨਹੀਂ? ਹਾਂ ਫਿਰ ਤਾਂ ਖੜੇ ਕਰਦੀ ਚਾਹੀਦਾ ਫਿਰ ਤਾਂ। ਹਾਂ ਕੋਈ ਨਾ ਦੇਖ ਲਾਂਗੇ। ਵਧੀਆ ਮਾਨਸਤ ਕਰਨੀ ਤੇਰਾ ਵਧੀਆ। ਨਾ ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚੱਲ ਤੂੰ ਐ ਘਰੀ ਤਾਈ ਫੇਰ ਆਈ ਤੂੰ ਜੱਸਾ ਨਾ ਤੇਲ ਪਾਉਣ ਗਿਆ ਹੋਇਆ ਸੀ ਪਹਿਲਾਂ ਉਧਰ ਵਗ ਜੀਏ ਰਿਸ਼ਤੇ 10 ਰੁਪਏ ਇੱਕ ਹਾਂ ਚੰਗਾ ਪੁੱਤ ਮੈਂ ਫੇਰ ਠੀਕ ਹੈ ਫੇਰ ਆ ਜਾ ਲਾ ਤਾਂ ਵਧੀਆ ਹੋ ਗਿਆ ਕੰਮ ਹਜੇ ਸ਼ਰਾਹ ਤੇ ਕਰੀਏ ਰਿਸ਼ਤੇ ਆਏ ਤਾਂ ਆਉਣ ਵੀ ਲੱਗ ਗਏ ਵੀ ਸਾਡੇ ਕਰਾ ਦੇ ਸਾਡੇ ਕਰਾ ਦੇ ਹਾਂ ਪੁੱਛਦਾ ਬਾਈ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਅਸੀਂ ਮੰਗੇ ਕੇ ਜਾਣਾ ਬਾਈ ਤੁਸੀਂ ਐਂ ਕਰੋ ਜੀ ਦੋ ਬੀਆਂ ਛੱਡ ਕੇ ਨਾ ਤੀਜੀ ਬੀ ਜਾ ਕੇ ਜੀ ਹਰੇ ਗੇੜ ਵਾਲਾ ਮੰਗੇਗਾ ਕਰੀਏ ਜੀ ਅੱਛਾ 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 ਖੱਬੇ ਹੱਥ ਹਾਂ ਜੀ ਹਾਂ ਜੀ ਠੀਕ ਹੈ ਜੀ ਠੀਕ ਹੈ ਧੰਨਵਾਦ ਜੀ ਠੀਕ ਹੈ ਜੀ ਲੈ ਸਰ ਚੱਲ ਅਭੀ ਪਹੁੰਚ ਗਏ ਹਾਂਜੀ ਤੁਹਾਡੇ ਕੋਲ ਆਏ ਤੇ ਅਸੀਂ ਤਾਂ ਸਾਡੇ ਕੋਲੇ ਆਏ ਸੀ ਹਾਂਜੀ ਬਸ ਬੈਠੇ ਜੀ ਸਤਿ ਸ਼੍ਰੀ ਅਕਾਲ ਬਾਈ ਸਤਿ ਸ਼੍ਰੀ ਅਕਾਲ ਹੋਰ ਠੀਕ ਹੋ ਹਾਂ ਠੀਕ ਹੈ ਬਹਿ ਜਾ ਭੈਣ ਬਹਿ ਜਾ ਹਾਂ ਦੱਸੋ ਬਾਈ ਅਸੀਂ ਤਾਂ ਬਾਈ ਜੀ ਫਾਫੜੇ ਭਾਈ ਕੇ ਤੋਂ ਆਏ ਹਾਂ ਰਿਸ਼ਤੇ ਕਰਾਉਣ ਦਾ ਕੰਮ ਕਰਦੇ ਹਾਂ ਤੁਹਾਡੇ ਕੋਲ ਹੀ ਆਏ ਸੀ ਸਾਡੇ ਕੋਲ ਆਏ ਸੀ ਕਿਵੇਂ ਅਸੀਂ ਤਾਂ ਆਪਣੀ ਪਾਲੋ ਬਾਰੀ ਆਏ ਸੀ ਉਹਨੂੰ ਮਾੜਾ ਜਿਹਾ ਦੇਖਣਾ ਇੱਕ ਵਾਰੀ ਪਾਲੋ ਬਾਰੇ ਆਏ ਸੀ ਉਹ ਤਾਂ ਗਈ ਹੋਈ ਹੈ ਮੇਰੀ ਭੈਣ ਕੋਲੇ ਆ ਨਾਲ ਹੀ ਪਿੰਡ ਹੈ ਉਰੇ ਅੱਛਾ ਜੀ ਗਈ ਹੋਈ ਹੈ ਅਸੀਂ ਤਾਂ ਸਪੈਸ਼ਲ ਆਏ ਸੀ ਉਹਨੂੰ ਦੇਖਣ ਹੋਰ ਮੈਨੂੰ ਸਮਝ ਨਹੀਂ ਆਈ ਬਾਈ ਜੀ ਸਪੈਸ਼ਲ ਕਿਵੇਂ ਕੀ ਗੱਲ ਹੈ ਭੈਣੇ ਇਸ ਤਰ੍ਹਾਂ ਦੇ ਰਿਸ਼ਤੇ ਬਾਰੇ ਆਏ ਤੇ ਮੁੰਡਾ ਭੈਣ ਸਾਡੀ ਨਿਗਾਹ 'ਚ ਹੈਗਾ ਇੱਕ ਆਮਦ ਪਰ ਟਰੈਕਟਰ ਟਰਾਲੀ ਉਹਦੇ ਕੋਲ ਆਪਦਾ ਹੈ ਭਰਤ ਪਾਉਂਦਾ ਲੋਕਾਂ ਦੇ ਕੰਮ ਬਹੁਤ ਵਧੀਆ ਚੱਲਦਾ ਭੈਣੇ ਰਿਸ਼ਤੇ ਬਾਰੇ ਆਏ ਤੇ ਕੀ ਪਕਾਈ ਮਰੀ ਜਾਂਦੇ ਹੋ ਯਾਰ ਤੁਸੀਂ ਪਕਾਈ ਨਹੀਂ ਮਾਰਦੇ ਇਹ ਅਗਲੇ ਗੱਲ ਸੱਚੀ ਕਹਿੰਦੇ ਨੇ ਉਹ ਵਾਰੀ ਵਾਰੀ ਤਾਂ ਕਹਿੰਦੀ ਹੁੰਦੀ ਸੀ ਰੋਜ਼ ਮੈਂ ਆਪਦੇ ਬਾਰੇ ਕੁਛ ਸੋਚੂੰਗੀ ਆਪਦੇ ਬਾਰੇ ਕੁਛ ਸੋਚੂੰਗੀ ਸੋਚ ਲੈ ਬਸ ਸਮਝ ਲੈ ਕੀ ਪਕਾਈ ਮਰੀਏ ਨਹੀਂ ਤੂੰ ਮਾੜੀ ਮੋਟੀ ਸ਼ਰਮ ਤਾਂ ਕਰ ਲੈ ਕੋਈ ਵੱਡੇ ਛੋਟੇ ਦੀ ਮੈਂ ਮੂੰਹ ਤੇ ਮਰੂ ਨਾ ਪੜਾ ਹੋਰ ਹੀ ਮਰੀ ਜਾਂਦੇ ਪਕਾਈ ਆ ਦੇਖ ਲਓ ਤੁਹਾਡੇ ਸਾਹਮਣੇ ਹੈ ਮੈਂ ਕੋਈ ਮਨੋ ਬਣਾ ਕੇ ਤਾਂ ਨਹੀਂ ਕਹਿੰਦੀ ਜੇ ਅਗਲੀ ਨੇ ਗੱਲ ਤੋਰੀ ਹੈ ਤਾਂ ਹੀ ਆਏ ਨੇ ਅਗਲੇ ਉਹ ਬਾਈ ਯਾਰ ਤੁਹਾਨੂੰ ਕਿਹਨੇ ਭੇਜਿਆ ਕਿਹਦੇ ਕੋਲੇ ਆਏ ਹੋ ਤੁਸੀਂ ਬਾਈ ਸਾਨੂੰ ਤਾਂ ਪਿੰਡੋਂ ਭੇਜਿਆ ਯਾਰ ਕੇਵਲ ਦੇ ਘਰ ਵਾਲੀ ਨੇ ਭਰਜਾਈ ਲੱਗਦੀ ਹੈ ਸਾਡੀ ਉਹਨੇ ਦੱਸ ਪਾਈ ਹੈਗੀ ਪਾਲੋ ਦੇ ਰਿਸ਼ਤੇ ਬਾਰੇ ਗੱਲ ਕਰਨ ਆਏ ਆ ਆ ਦੇਖ ਲੈ ਤੇਰੇ ਸਾਹਮਣੇ ਹੈ ਹਜੇ ਮੈਨੂੰ ਕਹਿੰਦਾ ਪਕਾਈ ਮਾਰਦੀ ਹੈ ਤੂੰ ਤਾਂ ਕਮਾਲ ਹੋ ਗਈ ਯਾਰ ਇਹ ਕਿਵੇਂ ਹੋ ਸਕਦਾ ਹੈ ਮੈਨੂੰ ਤਾਂ ਕੋਈ ਯਕੀਨ ਜਾਂ ਨਹੀਂ ਆਉਂਦਾ ਯਾਰ ਉਹਤੇ ਐਡਾ ਵੱਡਾ ਕਦਮ ਕਿਵੇਂ ਚੱਕ ਸਕਦੀ ਹੈ ਉਹ ਆ ਦੇਖ ਲਓ ਤੁਹਾਡੇ ਸਾਹਮਣੇ ਹੈ ਕਹਿੰਦੀ ਤਾਂ ਹੁੰਦੀ ਸੀ ਮੈਨੂੰ ਆਪਦੇ ਬਾਰੇ ਕੁਝ ਸੋਚਣਾ ਪਊਗਾ ਸੋਚਣਾ ਪਊਗਾ ਆਖੇ ਤੁਸੀਂ ਤਾਂ ਦੋਨੇ ਜੀ ਏਕਾ ਕਰ ਲੈਨੇ ਹੋ ਆ ਦੇਖ ਲੈ ਚੜਾਤਾ ਚੰਦ ਐ ਕਿਵੇਂ ਚੜਾ ਦੂੰ ਯਾਰ ਚੰਦ ਕਮਾਲ ਕਰਦੀ ਐ ਤੂੰ ਮੈਂ ਨਹੀਂ ਇਹ ਕੰਮ ਹੋਣ ਦਿੰਦਾ ਚਾਹੇ ਦੁਨੀਆ ਇਧਰੋਂ ਇਧਰੋਂ ਹੋ ਜੇ ਮਾਰਦੀ ਐ ਗੱਲਾਂ ਮੇਰੀ ਗੱਲ ਸੁਣ ਬਾਈ ਐ ਨਹੀਂ ਕਰੀਂਦਾ ਹੁੰਦਾ ਕੁੜੀਆਂ ਚਿੜੀਆਂ ਨੂੰ ਪੱਕੇ ਤੇ ਬਿਠਾ ਕੇ ਰੱਖ ਨਹੀਂ ਸਕਦੇ ਮੁੰਡਾ ਕੰਮ ਕਰ ਵਾਲਾ ਐ ਨਸ਼ੇ ਪੱਤੇ ਦਾ ਵੈਲ ਕੋਈ ਹੋਰ ਨਹੀਂ ਹੈਗਾ ਸਾਰਾ ਪਰਿਵਾਰ ਹੀ ਸੇਫ ਐ ਪਾਲੋ ਤਾਂ ਰਾਜ ਕਰੂਗੀ ਬਾਈ ਰਾਜ ਉਹਨਾਂ ਦੇ ਘਰੇ ਜਾ ਕੇ ਮੇਰੀ ਗੱਲ ਸੁਣ ਲੈ ਭੈਣੇ ਮੂੰਹ ਸੰਭਾਲ ਕੇ ਬੋਲ ਅਸੀਂ ਕੋਈ ਰਾਜ ਰੂਜ ਨਹੀਂ ਕਰਾਉਣਾ ਉਹਨੂੰ ਤਾਂ ਨਹੀਂ ਸ਼ਰਮ ਹੈਗੀ ਤੁਸੀਂ ਤਾਂ ਮਾੜੀ ਮੋਟੀ ਮੰਨ ਲੈਂਦੇ ਲੈ ਉਹ ਆ ਗਈ ਉਸੇ ਨੂੰ ਪੁੱਛ ਲਓ ਆ ਜਾ ਬੇਬੇ ਆ ਜਾ ਆ ਕੀ ਕਰਦੀ ਫਿਰਦੀ ਐ ਤੂੰ ਮਾੜੀ ਮੋਟੀ ਦਾ ਸ਼ਰਮ ਮੰਨ ਲੈਂਦੀ ਸਾਡੀ ਮਾੜੀ ਮੋਟੀ ਦਾ ਮੰਨ ਲੈਂਦੀ ਤੂੰ ਆਪਦੀ ਉਮਰ ਤਾਂ ਦੇਖ ਲੈ ਛੱਡ ਦੇ ਸਾਨੂੰ ਬਾਹਰ ਨਿਕਲਣ ਜੋਗਰਾ ਬੇ ਕੀ ਭਕਾਈ ਮਾਰੀ ਜਾਂਦਾ ਕੀ ਕਰਦੀ ਫਿਰਦੀ ਆ ਮੈਂ ਹਜੇ ਤੈਨੂੰ ਪਤਾ ਹੀ ਨਹੀਂ ਤੂੰ ਕੀ ਕਰਦੀ ਫਿਰਦੀ ਆ ਦੇਖ ਲੈ ਤੇਰੇ ਰਿਸ਼ਤੇ ਵਾਲੇ ਆਏ ਬੈਠੇ ਨੇ ਜਿਨ੍ਹਾਂ ਨਾਲ ਸਾਡੇ ਗਾਂਢੇ ਕਰਦੀ ਫਿਰਦੀ ਰਹਿਣੀ ਐ ਮੇਰੇ ਰਿਸ਼ਤੇ ਵਾਲੇ ਮੂੰਹ ਤੇ ਮਾਰੂ ਕਿ ਥਾਪੜਾ ਕਿਵੇਂ ਲੱਗ ਰਹੀ ਐ ਬੋਲਣ ਲੈ ਆਈ ਬੈਠੇ ਨੇ ਰਿਸ਼ਤੇ ਵਾਲੇ ਬਸ ਬੇਬੇ ਮੇਰੇ ਚਪੇੜਾ ਮਾਰਨ ਜੋਗੀ ਐ ਤੂੰ ਚਪੇੜਾ ਤਾਂ ਬੇਬੇ ਤਾਂ ਸਾਡੇ ਬਹੁਤ ਵੱਡਾ ਮਾਰਤਾ ਘੱਟੋ ਘੱਟ ਆਪਦੀ ਉਮਰ ਤਾਂ ਦੇਖ ਲੈਂਦੀ ਵੀ ਮੇਰੀ ਕੀ ਉਮਰ ਹੈਗੀ ਕਬਰੇ ਤੇਰੀਆਂ ਲੱਤਾਂ ਨੇ ਰਿਸ਼ਤੇ ਭਾਲਦੀ ਫਿਰਦੀ ਆਪਦੇ ਵਾਸਤੇ ਲੈ ਖੜ ਜਾਵੇ ਕੁੱਤਿਆ ਕਿਸੇ ਥਾਂ ਜਾ ਤੈਨੂੰ ਮੈਂ ਦੱਸਦੀ ਆ ਬੇ ਤੈਨੂੰ ਸ਼ਰਮ ਨਹੀਂ ਆਈ ਮਾੜੀ ਮੋਟੀ ਤੂੰ ਮਰ ਕਿਉਂ ਨਹੀਂ ਗਿਆ ਗੱਲਾਂ ਕਹਿਣ ਤੋਂ ਪਹਿਲਾਂ ਮੈਂ ਕਿਉਂ ਮਰਦਾ ਤੂੰ ਨਾ ਮਰ ਜਾਂਦੀ ਹੈ ਕੰਮ ਕਰਨ ਤੋਂ ਪਹਿਲਾਂ ਆ ਦੇਖ ਲੈ ਤੇਰੇ ਵਿਆਹ ਵਾਸਤੇ ਆਏ ਬੈਠੇ ਨੇ ਰਿਸ਼ਤਾ ਲੈ ਕੇ ਜਿਹੜੇ ਕੰਮ ਤੂੰ ਕਰਦੀ ਫਿਰਦੀ ਹੈ
ਕੌਣ ਆਵੇ ਤੁਸੀਂ ਕੰਜਰੋ ਕਿਹਨੇ ਭੇਜਿਆ ਸੋਨੂੰ ਮਾਤਾ ਮੈਂ ਤਾਂ ਜੱਸਾ ਏ ਜੱਸਾ ਸਾਡੇ ਪਿੰਡੋਂ ਭਰਜਾਈ ਲੱਗਦੀ ਹੈ ਮੇਰੀ ਕੇਬਲ ਦੇ ਘਰ ਵਾਲੀ ਨੇ ਭੇਜਿਆ ਸਨ ਤਾਂ ਉਹਨੇ ਦੱਸ ਪਾਈ ਤੀ ਪਾਲੋ ਦੇ ਰਿਸ਼ਤੇ ਬਾਰੇ ਗੱਲ ਕਰਨ ਆਇਆ ਜੀ ਆਹੀ ਇਹ ਪਾਲੋ ਆ ਖੜੀ ਹੈ ਤੁਹਾਡੇ ਸਾਹਮਣੇ ਤਾਹੀ ਬੇਬੇ ਕਲਵੰਤ ਭੈਣ ਕੋਲੇ ਗਈ ਸੀ ਆ ਕੰਮ ਕਰਦੀ ਫਿਰਦੀ ਅੰਦਰੋਂ ਅੰਦਰੀ ਤੂੰ ਮੇਰੇ ਤੋਂ ਛਿੱਤਰ ਨਾ ਖਾ ਲਈ ਐਵੇਂ ਭੌਂਕੀ ਜਾਂਦੀ ਆ ਕੁੱਤੇ ਵਾਂਗੂ ਕੌਣ ਹੋਵੇ ਤੁਸੀਂ ਮੇਰੀ ਗੱਲ ਸੁਣ ਮਾਤਾ ਸੋਨੂੰ ਕੋਈ ਭੁਲੇਖਾ ਲੱਗ ਗਿਆ ਅਸੀਂ ਕੋਈ ਮਾਤਾ ਦੇ ਰਿਸ਼ਤੇ ਦੀ ਗੱਲ ਨਹੀਂ ਕਰਨਾ ਹੈ ਤੁਹਾਡੇ ਕੋਲੇ ਇਹ ਮੰਗਾ ਸਿੰਘ ਦਾ ਘਰ ਨਹੀਂ ਹੈਗਾ ਮੰਗੇ ਦੀ ਇੱਕ ਕੁੜੀ ਹੈ ਪਾਲੋ ਅਸੀਂ ਉਹਦੇ ਰਿਸ਼ਤੇ ਦੀ ਗੱਲ ਕਰਨ ਆਏ ਹਾਂ ਉਹਨਾਂ ਦੇ ਘਰੇ ਜਾਣਾ ਸੀ ਬਾਈ ਅਸੀਂ ਤਾਂ ਅੱਛਾ ਅੱਛਾ ਫਿਰ ਇਹਨਾਂ ਨੂੰ ਭੁਲੇਖਾ ਲੱਗ ਗਿਆ ਭਾਈ ਤੁਸੀਂ ਤਾਲੀ ਵਾਲਾ ਨੇ ਜਾਣਾ ਹੈ ਨਾ ਮੰਗੇ ਕੇ ਉਹਦੀ ਕੁੜੀ ਦਾ ਨਾਮ ਵੀ ਮੈਨੂੰ ਲੱਗਦਾ ਪਾਲੋ ਹੀ ਹੈ ਹਾਂ ਬਾਈ ਸਾਨੂੰ ਸਕੂਲ ਕੋਲੇ ਘਰ ਦੱਸਿਆ ਤੇ ਹਾਂ ਉਹੀ ਨੇ ਫਿਰ ਓਹੋ ਤੁਸੀਂ ਪਤੰਦਰੋਂ ਹੋਰ ਹੀ ਜੱਪ ਖੜਾ ਕਰਤਾ ਉਰੇ ਆ ਕੇ ਮੇਰਾ ਨਾਂ ਮੰਗਾ ਮੇਰੀ ਬੇਬੇ ਦਾ ਨਾਂ ਪਾਲੋ ਹੈ ਵਾਹ ਓਏ ਤੁਹਾਡੇ ਅਸੀਂ ਕੁਛ ਹੋਰ ਹੀ ਸਮਝੀ ਜਾਂਦੇ ਆ ਨਾ ਮਾੜੀ ਮੋਟੀ ਸ਼ਰਮ ਤਾਂ ਮੰਨ ਲੈਂਦੇ ਤੁਸੀਂ ਆ ਸਮਝਣ ਲੱਗੇ ਇਹ ਕੌਣ ਦਾ ਨਾਲ ਇਹਨਾਂ ਨੂੰ ਇੱਥੇ ਬਿਠਾ ਕੇ ਰੱਖੋ ਮੈਂ ਥਾਣੇ ਬਿਠਾਉ ਇਹਨਾਂ ਨੂੰ ਉਹੀ ਤਾਂ ਗੱਲ ਹੈ ਮੇਰਾ ਤਾਂ ਅਟੈਕ ਹੋਣ ਵਾਲਾ ਹੋ ਗਿਆ ਬੇਬੇ ਜਦੋਂ ਇਹਨਾਂ ਨੇ ਇਹ ਗੱਲ ਦੱਸੀ ਮੇਰਾ ਤਾਂ ਸਿਰ ਦੁਖੀ ਜਾਂਦਾ ਉਦੋਂ ਦਾ ਨਾੜ ਫਟਣ ਵਾਲੀ ਹੋ ਰਹੀ ਹੈ ਛੱਡਦੇ ਨਹੀਂ ਫੜਾਵਾਂਗੇ ਜ਼ਰੂਰ ਨਾ ਫੜਾਵਾਂਗੇ ਨਾ ਬਾਈ ਯਾਰ ਮੈਂ ਬਸ ਉਹਨੂੰ ਪਤਾ ਤਾਂ ਹੈਗਾ ਭੁਲੇਖਾ ਲੱਗ ਗਿਆ ਸਾਨੂੰ ਵੀ ਹੈ ਮੈਂ ਤਾਂ ਗਰੀਬ ਬੰਦਾ ਬਾਈ ਗਰੀਬ ਮਾਰ ਹੋ ਜੂਗੀ ਇਹ ਕੰਮ ਨਾ ਕਰੋ ਤੁਸੀਂ ਸੌਂ ਲੱਗੇ ਹੋ ਜੂਗੀ ਗਰੀਬ ਮਾਰ ਸਾਡੇ ਦਾ ਕਦੋਂ ਦਾ ਉਹ ਕਰਕੇ ਜਵਾਖਾਂ ਦਾ ਬੁਰਾ ਹਾਲ ਕਰਤਾ ਤੁਸੀਂ ਨਾ ਬੇਬੇ ਸਾਨੂੰ ਕਿਹੜਾ ਪਤਾ ਤੀ ਇਹ ਤਾਂ ਗਲਤੀ ਨਾਲ ਗਲਤੀ ਸੱਚ ਦਾ ਬਰ ਕਿਸੇ ਬੰਦੇ ਤੋਂ ਘਰ ਪੁੱਛਿਆ ਸੀਗਾ ਉਹਨੇ ਸਾਨੂੰ ਨਾ ਪਾਲੋ ਤੁਸੀਂ ਬੇਬਿਆਂ ਦੇ ਰਿਸ਼ਤੇ ਕਰਾਉਨੇ ਹੋ ਕਦੋਂ ਦਾ ਸਾਨੂੰ ਫਾਹੇ ਟੰਗਿਆ ਪਿਆ ਘੰਟਾ ਹੋ ਗਿਆ ਦਿਮਾਗ ਹੱਲਣ ਵਾਲੇ ਹੋ ਰਹੇ ਨੇ ਸਾਡੇ ਸਾਨੂੰ ਪਤਾ ਨਹੀਂ ਦੀ ਭੈਣੇ ਵੀ ਸਾਡੀ ਬੇਬੇ ਦਾ ਨਾਂ ਪਾਲੋ ਹੈ ਇੱਥੇ ਭੁਲੇਖੇ ਨਾਲ ਆ ਗਏ ਸਾਡੇ ਮੇਰੇ ਭੈਣ ਮਣ ਕੇ ਗਲਤੀ ਹੋ ਗਈ ਸਾਤੋਂ ਕੋਈ ਨਾ ਚੱਲ ਠੀਕ ਹੈ ਭੈਣੇ ਸਾਨੂੰ ਮਾਫ਼ ਕਰ ਦਿਆ ਚੱਲੀਏ ਫਿਰ ਆਪਾਂ ਬਹਿ ਜਾਓ ਜਾ ਨਹੀਂ ਹਰਜੀਤ ਗੇਟ ਬੰਦ ਕਰਕੇ ਆ ਨਾਲੇ ਪੁਲਿਸ ਨੂੰ ਸੱਦਾਂਗੇ ਐ ਨਹੀਂ ਜਾਣ ਦਿੰਦੇ ਇਹਨਾਂ ਨੂੰ ਹਾਂ ਕਰਕੇ ਆਉਣੀ ਨਾ ਮੈਂ ਕਰਕੇ ਆਉਣਾ ਲੈ ਚਾਬੀ ਫੜਾ ਉਹਦਾ ਮੋਟਰਸਾਈਕਲ ਦੀ ਨਾ ਮੋਟਰਸਾਈਕਲ ਅੰਦਰ ਲਾਉਣਾ ਬੇਬੇ ਲਾ ਫੜਾ ਅਸੀਂ ਹੱਥ ਲਾਉਂਦੇ ਬਾਈ ਤੇਰੇ ਲਈ ਫੜਾ ਚਾਬੀ ਮਿੰਤਾ ਕਰ ਨਾ ਬੇਬੇ ਮਾਰੀਆ ਫੜਾ ਲੈ ਤੇਰੇ ਫੜਾ ਚਾਬੀ ਫੜਾ ਕੋਈ ਨਾ ਭੈਣੇ ਕੋਈ ਨਾ ਚਾਬੀ ਸਮਝਾ ਦੇ ਭੈਣੇ ਲੈਣੇ ਗੱਲਾਂ ਦੇਖ ਲੈ ਚੰਗੀ ਬੇਇੱਜ਼ਤੀ ਕਰੀਏ ਜੇ ਬਾਹਰ ਗੱਲ ਕਰ ਦਿੰਦੇ ਮੂੰਹ ਦਿਖਾਉਣ ਚੋਗੀ ਰਹਿ ਗਈ ਤੇ ਪਤਾ ਜਗਜੀਤ ਹੋਖੜੀ ਇਹਨਾਂ ਦੀਆਂ ਬਾਹਾਂ ਬੰਨ ਹਾਂ ਬੰਨਦੀਆਂ ਬੇਬੇ ਮੈਂ ਕੀ ਛੱਡੂਗੇ ਇਹਨਾਂ ਨੂੰ ਮਾਤਾ ਮੇਰੀ ਗੱਲ ਸੁਣ ਮੇਰੇ ਤੇ ਮਾੜਾ ਮਾਟਾ ਤਰਸ ਕਰ ਲੈ ਮੈਂ ਕਰਤੀਆਂ ਵਰਗੀ ਆ ਮਾਤਾ ਅਸੀਂ ਜਾਣ ਬੁੱਝ ਕੇ ਨਹੀਂ ਸਾਡੇ ਘਰੇ ਆਏ ਸਾਨੂੰ ਕਿਸੇ ਨੇ ਘਰ ਦੱਸਿਆ ਸੀ ਸਾਡਾ ਤਾਂ ਕਰਕੇ ਅਸੀਂ ਵੜ ਗਏ ਭੁਲੇਖੇ ਨਾਲ ਹਾੜੇ ਮੈਂ ਤਾਂ ਹੱਥ ਲਾਉਂਦੀ ਤੇਰੇ ਵਿੱਚ ਹੋਰ ਬਾਈ ਲੱਗਿਆ ਤਾਂ ਭੁਲੇਖਾ ਹੀ ਹੈ ਭੁਲੇਖੇ ਨਾਲ ਹੀ ਆ ਗਏ ਨੌ ਤੇ ਨੌ ਪੈ ਗਿਆ ਤਾਂ ਇਤਫਾਕ ਹੀ ਹੋ ਗਿਆ ਬਸ ਆਹ ਪਾਲੋ ਵਾਲਾ ਤਾਂ ਹੂੰ ਅਸੀਂ ਕਾਹਨੂੰ ਆਉਣਾ ਸੀ ਕਿ ਨਹੀਂ ਮੈਂ ਤਾਂ ਕਹਿੰਦੀ ਬੇਬੇ ਛੱਡ ਦਿੰਦੇ ਵਿਚਾਰੇ ਭੁਲੇਖੇ ਨਾਲ ਆ ਗਏ ਦੋਨਾਂ ਨੇ ਆਪਾਂ ਨੂੰ ਘੰਟਾ ਹੋ ਗਿਆ ਇਹਨਾਂ ਨੂੰ ਬੰਨਿਆਂ ਨੂੰ ਆਪਾਂ ਘੰਟੇ ਦੇ ਇਹਨਾਂ ਨੂੰ ਬਿਠਾਈ ਬੈਠੇ ਆ ਕਿਤੇ ਬਾਹਰ ਆ ਕੇ ਆਪਣੇ ਤੇ ਕੋਈ ਕਾਰਵਾਈ ਨਾ ਕਰਾ ਦੇਣ ਇਹ ਨਾ ਨਾ ਮਾਤਾ ਸਾਡਾ ਖੇੜਾ ਛੱਟ ਜੇ ਕੇ ਨਾ ਸਾਨੂੰ ਕੀ ਲੋੜ ਹੈ ਮਾਤਾ ਸਾਡੇ ਤੇ ਕਾਰਵਾਈ ਕਰਾਉਣ ਦੀ ਕੋਈ ਨਹੀਂ ਨਹੀਂ ਸਹੀ ਗੱਲ ਹੈ ਬਾਈ ਬੇਬੇ ਦੀ ਤੁਸੀਂ ਕੋਈ ਆਪਦਾ ਜ਼ਿੰਮੇਦਾਰ ਬੰਦਾ ਸੱਦੋ ਜ਼ਿੰਮੇਵਾਰੀ ਦਿਓ ਸਾਨੂੰ ਵੀ ਤੁਸੀਂ ਸਾਡੇ ਤੇ ਜਾ ਕੇ ਬਾਹਰ ਕੋਈ ਕਾਰਵਾਈ ਨਹੀਂ ਕਰਾਉਂਗੇ ਕਿ ਨਹੀਂ ਬੇਬੇ ਠੀਕ ਹੈ ਹਾਂ ਜ਼ਿੰਮੇਦਾਰ ਬੰਦਾ ਸੱਦੋ ਆਏ ਨਹੀਂ ਆਪਾਂ ਛੱਡਦੇ ਛੁੱਟਦੇ ਨਾ ਨਾ ਸੱਦੋ ਭਾਈ ਆਪਦਾ ਕੋਈ ਮੈਂ ਹੁਣ ਕਿਹਨੂੰ ਸੱਦ ਸਕਦਾ ਬਾਈ ਮੈਂ ਤਾਂ ਆਪਦੀ ਭੈਣ ਨੂੰ ਸੱਦ ਸਕਦਾ ਫਿਰ ਸੱਦ ਲੈ ਭੈਣ ਨੂੰ ਸੱਦ ਲੈ ਕਿ ਨਹੀਂ ਬੇਬੇ ਹਾਂ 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 ਕੋਈ ਤਾਂ ਹੋਵੇ ਬੰਦਾ ਆਪਦੀ ਭੈਣ ਨੂੰ ਸੱਦ ਲੈ ਹਾਂ ਭੈਣ ਨੂੰ ਸੱਦ ਲੈਨੇ ਆ ਹਾਂ ਭੈਣ ਨੂੰ ਸੱਦ ਲੈ ਹੈ ਸੱਦ ਲੈ ਨੰਬਰ ਤਾਂ ਯਾਦ ਹੈ ਉਹਦਾ ਹਾਂ ਬਾਈ ਨੰਬਰ ਲਾ ਲੈ ਬੋਲ ਦੇਖੀ ਹੋਏ ਮੈਨੂੰ ਲੱਗਦਾ ਆ ਗਈ ਇਹਦੀ ਭੈਣ ਖੋਲੀ ਬਾਰ ਆ ਜਾਓ ਸਤਿ ਸ਼੍ਰੀ ਅਕਾਲ ਪੰਗਾ ਕੀ ਖੜਾ ਹੋ ਗਿਆ ਭੈਣੇ ਤੈਨੂੰ ਦੱਸਿਆ ਸੀਗਾ ਮੈਂ ਅਸੀਂ ਤਾਂ ਉਹੀ ਫਸ ਗਏ ਕਿਸੇ ਨੇ ਸਾਨੂੰ ਇਹਨਾਂ ਦੇ ਘਰੇ ਭੇਜਤਾ
आए तो यह मेरा रिश्ता कराना यह जहाँ किसी का होर कराते होने बड़े बचोले। मेरी गल सुन लै भैने, असी तो तेनों ता सदे भी कितने तड़के बहर जा के आए ना कह देना किसी को भी सानू उन्होंने 3 घंटे बन के रखिया कित कोई होर कार्रवाई करा देना। बस तो सद्या बई तेन छाड़ दें तेरे कहने उठ दी तू गल इन्ह की। ना ना बई यही जी कोई गल नहीं होंगी, मैं जुम्मेवार बैठी हाँ, असं थोड़े ते कोई कार्रवाई नहीं कराते हैं। बस मीरवीर बन के जेड़ी इन्होंने कोई करती मैं माफी मांगते हैं थोड़े तो, इन्हों मेरे अखे छड़ दो बई। चल छड़न दे मारी तेन सद्या बई, छड़न दे मारी सद्यागा, अस तरह उन्हें ना ही बुलाते असी उरे किड्डी वड्डी बेइज्जती है साडी ये गल च जे बाहर गल वग जाती फिर। चल कोई ना बई भुलेखा पै गया इन्हों भी, चल कोई ना वीर बन के चल लै जा कोई ना, गाहां वास्ते कह दी इन्हों सोच के गल कर करना। नौ ते नौ पै गए भैने। कोई ना बेबे कोई ना, गलती होगी बेबे मैं मानती हूँ माफी थोड़े तो। आ जाओ भाई चलिए। भैने अज तो तू साडे कोल रह, मन जा बड़ा खराब होया पिया साडा तो, है बड़ी ज्यादा पैड़ी हो गई साडे नाल तो। बंदा सोडी नहीं समझ आउंदी बई, आ तुसीं किहड़े काम च पै गए, सुनू किहड़ा गंजर कह गया वी आ रिश्ते कराउण वाला काम शुरू कर लो, हद होई पई है। मैं तो सुनू ऐ कह के गई सी वी डंगर बधा लो, तुसीं जिहड़ी रहिंदी खुंदी इक खोली सी ओह वी वेचती लै। इहने कराया सारा काम, मैं की करां आके मैनू केबल दे घर वाली कह के गई है रिश्ते वाला काम बड़ा वधिया है, हैं होर कम करा के रखता, मैनू किहड़ा पता सीगा हुण वी की कुछ हुंदा फिरदा हैगा। बड़ा वधिया के कार ले लई उन्होंने तो, इह नहीं करिया हैगा, बेइज्जती करा के रखती। दै बेइज्जती तेरी करले दी होई है, मेरी भी नाल ही होई है, मैं किहड़ा कोई जान बुझ के करिया है कम, मैनूं तां इहदी चंगे नूं है चल तां मज बेची है, होर कोई थोड़ी मज बेचती मूँह चों दुद्ध कढ के बेची है वी चल चंगा कम रुड़ पूगा अपना वधिया है। वो करी महीने च 4 रिश्ते करवाउणी मैं, 4 पक्के ने हैगे रे पक्के। चल कोई ना जिहड़ा कुछ होना सी वो तो हो गया, हुंदा उही है जिहड़ा किस्मत च हुंदा, लिखिया सी थोड़ी किस्मत च वट्टा भी। चल कोई ना टेंशन ना लो, मैं उरी आज थोड़े कोले। हाँ जी भाई जी। फोन करिया सी तुसी, केड़े विचोले फड़ के बिठाए आ तुसी? फोन तो बई जी हाँ मैं ही करे सी, तुसी कहने सी कचहरियां चा कहना सानू टाइम लगूगा, फिर बई असी ओह तोड़ते ती, उन्हां दे परिवार दा मैंबर आया सी कोई, उन्हें जिम्मेदारी देती फिर असी छड़ते, राजीनामा हो गया ती जी। ना ऐ राजीनामा किवें हो गया, मैनू फोन करा सी तुसी, मैं तो थोड़े मारे कचहरी नू दबा दबा कम नमेड़ के आया, 500 रुपया रीडर नू दे के आया, ना ऐ साडे तो बगैर किवें राजीनामा कर लिया तुसी? बई यार भुलेखा लग गया सी बेचारे नू, केरा मैं गुस्से च फोन कर बैठा सोनू, बाद चो माफिया वालिया मंगन लग गए तां करके असीं छड़ते। ना ना ऐ साथों बगैर राजीनामा किवें हो गया, मैनू तू फोन करिया सी ना, एक हिसाब दी रावटी हो गई, एक हिसाब दी मेरे रावट लिखा दी तैं, साथों बगैर राजीनामा नहीं हुंदा, मैं तो वह बंदे फड़ने आ, मैनू एड्रैस दे उन्हां दा। चल जान दे पुत, जिहड़ा कुछ हो गया हवा गया, साडी मिन्नत है हुण छड्ड परां। ना ना मैं तो यह नहीं हो सकता हैगा, मैनू एड्रैस दे उन्हां दा। ड्रैस तो भाई लिख लिया सी मैं उन्हां दा, मैं तो ऐ कहंदा ती चल छड्डो परां। ना ना ऐ किवें छड्ड, तू मैनू एड्रैस दे उन्हां दा लैके, रजीत लिया दे ओह कापी ते लिखिया होया एड्रैस यार, ओह फ्रिज ते पई आ उत्थे। बई जी इन्हां दा राजीनामा हो गया जी, मैं आप लिख के दे के आई आ। ओह केड़ा थाना सी बई जिथे तू लिख के दे के आई है, अगले ने सानू फोन ते इतलाह दित्ती है, एक तरह दी दरखास्त ही हो गई, हुण तां इन्हां दा साडे थ्रू ही निबड़ूगा, मैं तां उन्हां दी वरेल बना के आया वी थोड़ी हिम्मत किवें होई इन्हां नूं छड्डण दी, साडे हवाले करना सी पहलां थोनू, इक वारी थोनू मेरे नाल थाने चलना पऊगा, पतंदरो माड़ी मोटी शर्म कर लैंदे तुसीं उन्हां नूं बेबे दा विआह करन लगे सी हैं। बई ऐ कानूं दी गल जी, गल मैं दसदा सानूं भुलेखा लग गया, भुलेखे च हो गया सारा काम, इक बंदा सानूं गमराह कर गया, गलत घरे भेजता उन्हें सानूं। कोई गल नहीं हुण थोनू मैं लै के चल दांगा, सही घरे भेजूंगा बड़े घरे। आए ना कर बई बन के यार, जे जेल भागे साडी तां बेइज्जती वाली होजू, बई बन के तरस कर लै साडे ते, जां मैं पिंड दे सरपंच नूं सद लिओ ना, उहदी सिफारिश पवा दिंदा सानूं हैं। मैं किसे सरपंच दी सिफारिश नहीं मननी, जे पवाउणी है तां मैनूं महात्मा गांधी दी सिफारिश पवा दो। बई जी तां रब नूं प्यारे हो गए साडी सिर तों पहलां, उहनां दी सिफारिश असीं किवें पवावांगे हुण।
ओहो वो भैने हुण मैं तुहानू किवें समझावां। चलो उन्हां दी फोटो होणगीआं। फोटो भी नहीं अपने घर तो हैगी, आ मैं सी दुकान च लगी हुई हैगी कैलेंडर ते, उन्हां दे ले जाए। ना ना मैं समझ गया बाई दी गल, एक मिनट बई थोड़े कोल हैगी। आ लो बाई जी, गरीब बंदे हैं असीं तां, हैं आ सार होए। ओ ना ना ये तां थोड़े आ, रहन दे मैं तां लैणी नहीं हैगे। बाई फिर तू दस दे किन्ने देवां। पंज तां घट्टो घट्ट। ना ना पंज तो घट नहीं गल बननी, जे पंज हैगा तां ठीक है, नहीं चलो मेरे नाल। मेरी गल सुन ला बाई, 1500 तैनू बाई दिंदा, 1000 तैनू मैं दे देनी, साढ़े कोल तां 2500 बनदा, लैणा लै लै, नहीं बाई जी तेरी मर्जी है, देख जिवें तैनू ठीक लगदा कर लै। परचा तो इन्हों कोई बनता नहीं, तो तैनू भी पता है। अगले साढ़े नाल सहमत ने, असं तो फिर उन्होंने लैके नाले असं आपस तो DSP दे पेश हो जाएंगे, तेरिया भी शिकायत करते फिरेंगे, फायदा तो कोई निकलना नहीं, अगे तेरी मर्जी है भरावा। चल कोई गल नहीं, लिया दो फिर मैं 1000 रुपया। एक मिनट लिया बी। बस ठीक है, हुण होया थोड़ा सही राजीनामा, नामा साढ़े कोल आ गया, पहला थोड़ा कला राजी बंदा होया सी। मेरी गल सुन लो बई, हुण आ छड़ दो बचौलगिरी वाला काम, तुसी बथेरी तरक्की कर ली, तुसी लेके थोड़ा बहुत जमीन ते लोन मैसा ले लो, तुसी आही काम कर सकते हो बस। हाँ पम्मी हुण यही काम करांगे असी, है ना। तू तो भैने सानू पहला भी आई कहा थी मैसा पा लो, चंगे रहिंदे जे तेरे मगर लग जांदे भैने। चल कोई ना, लिखिया सी करमा चा भी। कोई ना भैने, हुण तो तेरी गल जरूर मन्नांगे असी। आ देख ला जस्सा यार, चार मझां लैतियां सी इन्हें, हुण 14 बना लिया, पूरा कामयाब हो रहा बंदा, ये तरक्की कर रहा अजकल। वो सही गल है यार तेरी, हर एक चीज़ खरीद ली इन्हें, हुण कहिंदे अद्धा किला बाणदा भी लऊगा। हुण नहीं बई डोलदा ये। ना ना हुण नहीं डोलदा, हुण नहीं जमा डोलदा, हुण रब वधिया साथ दिंदा ने। हाँ जी सत श्री अकाल, सलाम आदाब नमस्कार, तुसीं जुड़े हो पिंडू बिरसा दे नाल। हुण वारी है तुहाडी कमेंट करन वाले दी। गुरदीप सिंह चीमा, रवनीत ढिल्लो जेठू के बठिंडा, जस्सी जलंधर, हरबंस चहल भीखी, बलदेव सिंह गुरु, कुलदीप नंदगढ़, मनजिंदर कौर, जसवंत कौर असीकला, प्रगट सिंह ककराला, परम मोगा भिंडरां वाले, भाई बेअंत सिंह डोली भाई मोगा, दलजीत सिंह पंधेर पिंड रजूर, जोबनजीत गिल, मनजीत कौर फुलू वाला डोड, माहीन लाहौर तो, सरोज वाला मित्तल मानसा, सलमान खान पिंड भद्दल थूहा, बलदेव सिंह वड़ैच अते चरणजीत सिंह। शुक्रिया जी, मेहरबानी जिहड़ा तुसी अप्रीशिएट कर रहे हो, इस तरह प्यार बनाई रखियो ते करदे रहो सोहणे सोहणे कमेंट, वीडियो वधिया तो वधिया आउंदियां रहणगियां, लाइक शेयर एंड कमेंट करना ना भुल्लिया करो, मेहरबानी जी, रब राखा। जिन्हां ने पिंड विरसा नूं सबसक्राइब नहीं कीता जरूर कर दो, धन्नवाद।